सत श्री अकाल, नमस्कार, आदाब, दर्शकों, मैं तुहाडा गुरलाल फिर हाजिर प्रोग्राम ओपन प्लेटफॉर्म लैके जस पंजाबी दे मंच तो। दर्शकों, पिछले हफ्ते तो लैके हुण तक बहुत कुछ नवा वापर गया, खास करके जे अनाउंसमेंट करनी होवे तां आउण वाले सैटरडे नूं इत्थे कैलिफोर्निया स्टूडियो जिहड़ा जस टीवी दा इत्थे मिस एंड मिसिज पंजाबन दा जो प्रोग्राम होण वाला, तुसीं वी सादर आमंत्रित हो। बहुत कुछ नवा वापर गया, खास करके बीते कल जिहड़ा मीरी पीरी दिवस गया आ, उस लई मेरे वालों ते अदारा जस पंजाबी वालों तुहानूं सारिआं नूं लख लख वधाईआं। गल कर लिए दर्शकों, आपां बड़ी जिहड़ियां उभरलियां जिहड़ियां खबरां आ, पर उहनां दा जे एंड तक जाइए तां लभदा कुछ खास है नहीं। जिद्दां सरदार नवजोत सिंह सिद्धू नूं फाइनली पंजाब कांग्रेस दा सूबा प्रधान बना दित्ता गया, बहुत चंगी गल है, पर जश्न बड़े मनाए जा रहे हैं। जश्न मनाए जा रहे हैं कि पंजाब दे विच किसानों का अंदोलन खत्म हो गया, उन्हां दीआं मंगां मन लईआं गईआं, पाणीआं दा मुद्दा सैट हो गया, इंप्लॉयमेंट वह मुंडा सुरेंद्रपाल हजे भी पता नहीं किन्ने दिनों तो टावर पर बैठा है। चलो उन्हां गल भी नहीं जाते, गल हैगी कि रेड़का तो उत्थे दा उत्थे ही है, हले पानी पुलों के थलों की ही लंघना है, क्योंकि कैप्टन साहब ने हले तक कोई वधाई नहीं दिती है। उन्हों का है कि मेरे तो सिद्धू साहब माफ़ी मंगण, मंगते नहीं मंगते आने वाला वक्त दसेगा। दर्शकों, वड्डी गल ये आ जाती है इत्थे कि कल ताजपोशी तो बाद कल नवजोत सिंह सिद्धू ने पहली मीटिंग भी रख ली है, पर जे सूबा प्रधान ने मीटिंग रखी तो सूबे का जिहड़ा मुख्यमंत्री उत्थे आऊगा कि नहीं आऊगा, हले क्वेश्चन बनया होया। पहला कैबिनेट मिनिस्टर सीगे दर्शको, तो उस टाइम भी कोई रेड़का पिया होया सी, ते सीएम साहब ने उन्हां दी गल बनदी नहीं सी। हुण उस तो ज़्यादा कोर्डीनेशन की लोड़ है काम करने वास्ते, पार्टी दे सूबा प्रधान ते जिहड़े मुख्यमंत्री ने उस स्टेट दे, उन्हां नूं ज़्यादा कोर्डीनेशन की लोड़ है, क्योंकि दिहाड़ी च पता नहीं किन्नी किन्नी वार गल करनी पैंदी है किसी भी मुद्दे नूं लैके। ये गड्डी अगे किद्दां चलूगी आने वाला वक्त दसेगा, आप देखते रहेंगे और शुभकामनावां देंदे रहेंगे। अगेन, नवजोत सिद्धू तो परसनल कोई गल नहीं, साफ सुथरा आदमी है, लेकिन गल है कि रल के किदां चलिया जाऊगा अगे। अगे गल करते हैं दर्शकों कि प्रधानमंत्री मोदी ने करोना महामारी नूं लैके सर्वदलीय मीटिंग रखी है, पर उस तो बाद भी कांग्रेस, अकाली दल ते आम आदमी पार्टी ने शमूलीयत नहीं कीती। उहदे विच वो कह रहे हैं कि पहला किसानों का मुद्दा हल किया जाए, उन्होंने घर भेजा जाए, उस तो बाद कोई भी मीटिंग होगी असी उत्थे जावांगे। उस तो बाद आप गल करिए कि ऑनवर्ड चलते रहे ने पंजाब कांग्रेस, कदे उत्ते कदे थले, कदे उत्ते कदे थले, पर हुण इस टाइम चढ़ाई तो है पंजाब च नवजोत सिंह सिद्धू की, पर उहदा सेक जिहड़ा नाल दी स्टेट राजस्थान च भी पहुँच गया है। सचिन पायलट के समर्थक फिर उभरने शुरू हो गए, कोई ना कोई खिच मिच खिचड़ी फिर राजस्थान सरकार दे विच नहीं, राजस्थान कांग्रेस कमेटी दे विच फिर पै रही है। और जिहड़ा सब तो ज़्यादा खलारा कांग्रेस पार्टी दे विच मणिपुर विच पिया, जिथे कि 8 विधायक 8 MLA कांग्रेस छड्ड के भारतीय जनता पार्टी विच शामिल हो गए हैं, तो उत्थों दा जिहड़ा सूबा प्रधान है उन्हें सूबे आपदे जिहड़ा प्रधानगी तो इस्तीफा दे दिता है। ये गल्लां चलदियां रहणियां, चलदियां आईयां। अज आपां डिस्कस कर रहे हैं सब तो वड्डी प्रॉब्लम जिहड़ी पंजाब दे विच खेती दी है, पानी जिहड़ा है वो दूषित आ रहा है, पानी दा जिहड़ा ग्राउंड वाटर है उहदा लैवल बहुत थले जा रहा है। उस तो बाद आपां गल करदे हां कि क्रॉप डाइवर्सीफिकेशन जिहड़ा कि बदलवीं फसल, तो उहदे लई किसान नूं दिमागी तौर पर किदां तैयार किया जाना है, की करना चाहिए आपां नूं, कि गौरमेंट सबसिडीज़ देने तैयार है जे घाटा लगे एक दो साल लई। ये गल्लां बाकी राजनीति चलती रहेगी, पर इन्हां गल्लां उत्ते झात पाउण लई कल्ले अंदोलन नहीं, होर भी आत्म चिंतन की लोड़ है जिहड़ी मंगदी है। 1970 ते 71 दे विच 56% पानी यूज़ किया जाता सीगा ग्राउंड लैवल तो, जदों पैडी उगाई जिहड़ी कि जिहनूं आपां झोना कह दिंदे आ, तो जिहड़ा वध के 71% हो गया सन 2014-15 दे विच। हुण हालात उस तो भी बदतर हो रहे ने, पानी थले जा रहा, आपां कढ भी रहे हैं। हाउ आर वी गोइंग टू फिक्स दिस, टू टाक ऑल अबाउट आ सारियां गल्लां करन वास्ते बहुत ही माणयोग आदरणीय डॉक्टर सरदारा सिंह जौल अपने नाल फोन लाइन ते बने हुए ने, आपां उहनां नाल खुल के गल्लां करांगे कि इह किद्दां सैट आऊगा, तो की
ਕਿੱਦਾਂ ਇਹ ਜਿਹੜੀ ਪੂਰੀ ਹੈ ਕਿ ਪਾਣੀ ਦਾ ਲੈਵਲ ਵੀ ਸਹੀ ਬਣਿਆ ਰਹੇ, ਪਾਣੀ ਦੀ ਕੁਆਲਿਟੀ ਵੀ ਬਣੀ ਰਹੇ, ਔਰ ਜਿਹੜੀ ਆ ਫਸਲਾਂ ਦੀ ਕ੍ਰਾਪ ਡਾਇਵਰਸੀਫਿਕੇਸ਼ਨ ਜਿਹੜੀ ਚੇਂਜ, ਜਿਹੜੀ ਬਦਲਵੀਂ ਫਸਲ ਕਿੱਦਾਂ ਕੱਢਣੀ ਹੈ ਤਾਂ ਉਹ 'ਚੋਂ ਫਾਇਦਾ ਕਿੱਦਾਂ ਕਰਨਾ ਹੈ ਅਤੇ ਕਿਸਾਨਾਂ ਨੂੰ ਉਹਦੇ ਲਈ ਮੈਂਟਲੀ ਪ੍ਰਿਪੇਅਰ ਕਿੱਦਾਂ ਕਰਨਾ, ਇਹਨਾਂ ਸਾਰੀਆਂ ਗੱਲਾਂ ਲਈ ਆਪਣੇ ਨਾਲ ਬਣੇ ਨੇ ਡਾਕਟਰ ਸਰਦਾਰਾ ਸਿੰਘ ਜੌੜ। ਡਾਕਟਰ ਸਾਹਿਬ ਬਹੁਤ ਬਹੁਤ ਸਵਾਗਤ ਜੀ ਪ੍ਰੋਗਰਾਮ ਓਪਨ ਪਲੇਟਫਾਰਮ 'ਤੇ ਤੁਹਾਡਾ ਜਸ ਪੰਜਾਬੀ ਦੇ ਮੰਚ ਤੋਂ। ਬਹੁਤ ਬਹੁਤ ਸ਼ੁਕਰੀਆ ਜੀ। ਪਹਿਲਾਂ ਤਾਂ ਟਾਈਮ ਕੱਢਣ ਲਈ ਤੁਹਾਡਾ ਬਹੁਤ ਧੰਨਵਾਦ ਅਤੇ ਸਿਹਤ ਦੱਸੋ, ਤੁਹਾਡੀ ਸਿਹਤ ਕਿੱਦਾਂ ਹੁਣ? ਨਵਜੋਤ ਸਿੱਧੂ ਪ੍ਰਧਾਨ ਬਣਿਆ ਰੇੜਕਾ, ਉੱਥੇ ਦਾ ਉੱਥੇ ਇਹ ਗੱਲਾਂ ਚੱਲਦੀਆਂ ਆਈਆਂ ਤੇ ਚੱਲਦੀਆਂ ਰਹਿਣਗੀਆਂ। ਡਾਕਟਰ ਸਾਹਿਬ ਮੈਨੂੰ ਇਹ ਦੱਸੋ ਕਿ ਆਪਾਂ ਸਿੱਧਾ ਪੁਆਇੰਟ ਤੇ ਹੋਣੇ ਕਿ ਜਿਹੜਾ ਪਾਣੀ ਤੇ ਪਹਿਲਾਂ ਫਸਲਾਂ ਤੇ, ਮੇਰੇ ਖਿਆਲ ਲਈ ਤੁਹਾਡੇ ਤੋਂ ਬਿਹਤਰ ਕੋਈ ਦੱਸ ਸਕਦਾ ਆ ਕਿ ਫਸਲ ਪੂਰੇ ਪੰਜਾਬ ਦੀ ਧਰਤੀ, ਤੁਸੀਂ ਤਾਂ ਪੂਰੀ ਇੰਡੀਆ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਮੈਟਰ ਆਫ ਫੈਕਟ ਤੁਸੀਂ ਤਾਂ ਪੂਰੇ ਵਰਲਡ 'ਚ ਘੁੰਮੇ ਹੋਏ ਹੋ। ਜੇ ਆਪਾਂ ਇਕੱਲੇ ਪੰਜਾਬ ਦੀ ਗੱਲ ਕਰ ਲਈਏ, ਪੂਰੇ ਪੰਜਾਬ ਦੀ, ਉਹ ਧਰਤੀ ਦੇ ਉੱਤੇ ਜਿਹੜਾ ਆਪਾਂ ਜਿਹੜੀ ਬਦਲਵੀਂ ਫਸਲ ਹੈ, ਤੁਸੀਂ ਕਿਹੜੀ ਰੈਕਮੈਂਡ ਕਰੋਗੇ, ਕਿੱਦਾਂ ਕਿਸਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਹ ਕਰਕੇ ਦੇਖ ਲਓ ਜੇ ਫਾਇਦਾ ਹੁੰਦਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੇਸਟ ਹੋ ਰਿਹਾ ਝੋਨੇ 'ਤੇ, ਤੁਹਾਨੂੰ ਪਤਾ ਹੈ, ਅਤੇ ਉਹਦੇ ਲਈ ਮੈਂਟਲੀ ਪ੍ਰਿਪੇਅਰ ਕਿੱਦਾਂ ਕਰੋਗੇ? ਜੀ ਦੇਖੋ, ਗੱਲ ਇਹ ਗੱਲ ਆ ਵੀ ਇਕੱਲੀ ਜਿਹੜੇ ਕਿਸਾਨ ਹੈ ਨਾ ਜੀ, ਉਹ ਆਪਣੇ ਆਪ ਨਹੀਂ ਬਿਲਕੁਲ ਕਰ ਸਕਦੇ, ਉਹਦੇ ਪਿੱਛੇ ਪੋਲਿਸੀ ਜਿਹੜੀ ਅਗਰ ਹੋਊਗੀ ਠੀਕ ਤਾਂ ਹੀ ਕਿਸਾਨ ਬਦਲ ਸਕਦੇ ਆ। ਦੇਖੋ ਜਿਹੜੀਆਂ ਇਸ ਵੇਲੇ ਜੋ ਪਾਣੀ ਦੀ ਹਾਲਤ ਹੈ, ਇਹ ਇੰਨਾ ਜਾਣੀ ਬਰਸਾਤ ਦੇ ਦਿਨਾਂ 'ਚ ਹੀ ਪਾਣੀ ਥੱਲੇ ਜਾ ਰਿਹਾ, ਔਰ ਇਹ ਹਾਲਤ ਹੈ ਕਿ ਇੱਕ ਮਤਲਬ ਇੱਕ ਜਗ੍ਹਾ 'ਤੇ ਇੱਕ ਬਲੋਕ ਦੇ ਵਿੱਚ 12 ਪਿੰਡ ਨੇ ਹਰਿਆਣੇ ਦੇ, ਸਾਡੇ ਵੀ ਇੱਦਾਂ ਹੀ ਆ, ਉਹਦੇ ਵਿੱਚੋਂ ਜੇ 12,000 ਫੁੱਟ 'ਤੇ ਵੀ ਪਾਣੀ ਹੈ ਨਹੀਂ, ਔਰ ਉਹਨਾਂ ਨੂੰ ਟੈਂਕਰਾਂ ਨਾਲ ਪਾਣੀ ਪੀਣ ਨੂੰ ਮਿਲਦਾ, ਉਹ ਕਹਿੰਦੇ ਅਸੀਂ ਮਾਈਗ੍ਰੇਟ ਕਰਨਾ। ਮਾਈਗ੍ਰੇਟ ਕਿੱਥੇ ਚੱਕਰ ਜਾਓਗੇ ਤੁਸੀਂ? ਪੰਜਾਬ ਦੇ ਵਿੱਚ ਜਿਹੜਾ ਮੈਂ ਸਮਝਦਾ ਕਿ ਪਿਛਲੇ ਕਮ ਅਜ਼ ਕਮ 20-25 ਸਾਲਾਂ ਤੋਂ ਮੈਂ ਰੋਲੀ ਪਾ ਰਿਹਾ, ਅਤੇ ਕਿਸੇ ਨੇ ਕੋਈ ਨਹੀਂ ਸੁਣੀ ਇਹ ਪਾਣੀ ਜਿਹੜਾ ਫ੍ਰੀ ਬਿਜਲੀ ਅਤੇ ਪਾਣੀ ਦੇ ਕੇ ਪਾਣੀ ਤਰਸ ਹੋ ਜਾਂਦਾ, ਕਿਉਂ ਜਿਹੜਾ ਝੋਨਾ ਦਰਅਸਲ ਸਾਡੀ ਕਰੋਪ ਨਹੀਂ ਹੈ ਜੀ, ਲੇਕਿਨ ਕਿਉਂਕਿ MSP ਆ, ਸ਼ੋਰ ਪ੍ਰਾਈਸ ਹੈ, ਔਰ ਪਾਣੀ ਮੁਫ਼ਤ ਹੈ, ਔਰ ਉਹਦੇ ਨਾਲ ਜਿਹੜੀ ਕੋਈ ਫਸਲ ਜਿਹੜੀ ਆ ਉਹਦੀ ਪ੍ਰੋਫਿਟੇਬਿਲਿਟੀ ਜਿਹੜੀ ਆ ਉਹ ਮੈਚ ਨਹੀਂ ਕਰਦੀ ਜੀ, ਉਹਨਾਂ ਪ੍ਰੋਫਿਟੇਬਲ ਨਹੀਂ ਹੈ ਜਾਂ ਉਹਨੇ ਰਿਟਰਨ ਨਹੀਂ ਦਿੰਦਾ ਜਿੰਨੀ ਝੋਨਾ ਦਿੰਦਾ ਹੈ ਜੀ, ਜਿਸ ਕਰਕੇ ਫਾਰਮਰ ਨੂੰ ਛੱਡਦਾ ਨਹੀਂ, ਕਿਉਂਕਿ ਫਾਰਮਰ ਨੂੰ ਜਿਹੜੀ ਆ ਇਮੀਡੀਏਟ ਜਿਹੜੀ ਆ ਉਹ ਦਿੱਤੀ ਹੁੰਦੀ ਆ, ਉਹ ਅਗਲੇ ਤੱਕ ਨਹੀਂ ਦੇਖਦਾ ਜੀ। ਪਰ ਦੇਖਣ ਦਾ ਗਾਲੀ ਗੱਲ ਤੇ ਆ, ਦੇਖੋ ਮਾਂ ਬਾਪ ਜਿਹੜੇ ਆ ਆਪਣੇ ਬੱਚਾ ਆਪਣੇ ਮੂੰਹ ਚੋਂ ਗੁਰਕੀ ਵੀ ਛੱਡ ਕੇ ਬੱਚਿਆਂ ਨੂੰ ਦਿੰਦੇ ਆ ਜੀ ਜੀ ਜੀ, ਅਸੀਂ ਤਾਂ ਬੱਚਿਆਂ ਦਾ ਪਾਣੀ ਪੀ ਜਾਂਦੇ ਆ, ਖਾਈ ਜਾਂਦੇ, ਮਿਲ ਜਾਂਦੇ ਝੋਨੇ ਬਦਲ ਕੇ, ਇਹ ਇਹਦਾ ਮੈਂ ਤੁਹਾਨੂੰ ਤਰੀਕਾ ਫਿਰ ਦੱਸੂਗਾ, ਤੁਹਾਡਾ ਹਾਲਤ ਮੈਨੂੰ ਦੱਸ ਲੈਣ ਲੋਕ ਕੀ ਆ ਜੀ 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 ਜੀ। ਇਸ ਵੇਲੇ ਅਸੀਂ ਹਰ ਸਾਲ ਜਿਹੜਾ ਆ ਕਿੰਨਾ ਪਾਣੀ ਖਿੱਚਦੇ ਆ ਧਰਤੀ ਚੋਂ ਜੀ, ਕਿਉਂਕਿ ਸਾਨੂੰ ਜਿਹੜੀ ਹੁਣ ਜਿਹੜੀ ਕਰੋਪ ਗਰੋ ਹੋ ਰਹੀ ਆ ਝੋਨਾ ਤੇ ਰਾਈਸ ਜਿਹੜੀ ਮੇਨ ਹੈ, ਇਹਨੂੰ ਜਿੰਨਾ ਪਾਣੀ ਚਾਹੀਦਾ ਫਸਲਾਂ ਨੂੰ, ਸਾਨੂੰ ਨਹਿਰਾਂ ਤੋਂ 20% ਵੀ ਨਹੀਂ ਮਿਲਦਾ ਜੀ, 80% ਪਾਣੀ ਵੀ ਅਸੀਂ 80% ਪਾਣੀ ਅਸੀਂ ਥੱਲੋਂ ਧਰਤੀ ਤੋਂ ਖਿੱਚਦੇ ਹਾਂ ਜੀ ਜੀ ਜੀ, ਫਸਲਾਂ ਉਗਾਉਣ ਲਈ, ਇੰਨਾ ਪਾਣੀ ਖਿੱਚਿਆ ਕਿ ਜੇ ਆਪਾਂ 3 ਕਿਲੋਮੀਟਰ ਲੰਮਾ ਕਰ ਲਈਏ, 3 ਕਿਲੋਮੀਟਰ ਚੌੜਾ ਕਰ ਲਈਏ, 3 ਮੀਟਰ ਉੱਚਾ ਕਰ ਲਈਏ, ਤਾਂ ਇੰਨਾ ਪਾਣੀ ਜਿਹੜਾ ਨਾ ਇੰਨਾ ਪਾਣੀ ਅਸੀਂ ਹਰ ਸਾਲ ਧਰਤੀ ਚੋਂ ਖਿੱਚੀ ਜਾਂਦੇ ਹਾਂ, ਔਰ ਰੀਚਾਰਜ ਹੁੰਦਾ ਜੀ, ਕਿੰਨਾ ਚਿਰ ਚੱਲਾਂਗੇ ਆਪਾਂ ਜੀ, ਇਹ ਪ੍ਰੋਬਲਮ ਇਹ ਆ। ਔਰ ਫਿਰ ਉਹ ਜਿਹੜਾ ਵੀ ਝੋਨਾ ਅਸੀਂ ਚੌਲ ਗਰੋ ਕਰਦੇ ਹਾਂ ਆਪਣੇ ਲਈ ਨਹੀਂ ਕਰਦੇ, ਹਿੰਦੁਸਤਾਨ ਲਈ ਵੀ ਨਹੀਂ ਕਰਦੇ, ਉਹਨਾਂ ਨੂੰ ਇਹ ਜਿਹੜਾ ਉਹਨੂੰ ਐਕਸਪੋਰਟ ਕਰਦੇ ਨੇ, ਉਹ ਐਕਸਪੋਰਟ ਕਰਦੇ ਨੇ ਕਿਉਂਕਿ ਵਾਧੂ ਇਹਨਾਂ ਕੋਲ ਲੋਕ ਵਾਧੂ ਕਰਦੇ ਆ, ਪਿਛਲੇ ਸਾਲ ਵਿੱਚ 15 ਮਿਲੀਅਨ ਟਨ 150 ਲੱਖ ਟਨ ਜਿਹੜਾ ਝੋਨਾ ਐਕਸਪੋਰਟ ਕੀਤਾ, ਸੋਰੀ ਰਾਈਸ ਐਕਸਪੋਰਟ ਕੀਤਾ, ਜਦ ਤੁਸੀਂ ਪਾਣੀ ਦੇਖੋ ਕਿੰਨਾ ਮਿਲ ਗਿਆ ਉਹਦੇ ਵਿੱਚ, ਕਿ ਇੱਕ ਕਿਲੋ ਜਿਹੜਾ ਰਾਈਸ ਗਰੋ ਕਰਨਾ ਉਹਦੇ ਵਿੱਚ 5,000 ਲੀਟਰ ਪਾਣੀ ਚਾਹੀਦਾ ਇੱਕ ਕਿਲੋ ਵਾਸਤੇ ਜੀ ਜੀ ਜੀ, ਲੀਟਰ 150 ਲੱਖ ਬਾਹਰ ਭੇਜਿਆ ਤਾਂ ਕਿੰਨਾ ਕੁ ਪਾਣੀ ਬਾਹਰ ਗਿਆ ਤੁਸੀਂ ਅੰਦਾਜ਼ਾ ਲਓ, ਉਹ ਸਾਰਾ ਧਰਤੀ ਚੋਂ ਖਿੱਚਿਆ, ਕਮ ਅਜ਼ ਕਮ 80% ਪਾਣੀ ਧਰਤੀ ਚੋਂ ਖਿੱਚਿਆ, ਕਿੰਨਾ ਸਸਟੇਨ ਕਰ ਲਾਂਗੇ ਜੀ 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 ਜੀ। ਸਾਡੀ ਹਾਲਤ ਇਹ ਹੋਈ ਆ, ਅਸੀਂ ਆਪਣੇ ਬੱਚਿਆਂ ਲਈ ਪਾਣੀ ਨਹੀਂ ਛੱਡ ਰਿਹਾ,
ਹੋਰ 10-15 ਸਾਲਾਂ ਨੂੰ ਤੁਹਾਨੂੰ ਪੀਣ ਨੂੰ ਪਾਣੀ ਮਿਲੇ ਮਿਲਦਾ ਜੀ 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 ਅਸੀਂ ਰੇਕੀ ਅਸੀਂ ਬੱਚਿਆਂ ਨੂੰ ਰੇਗਿਸਤਾਨ ਛੱਡ ਕੇ ਜਾਵਾਂਗੇ ਕਿ ਉਹਨੂੰ ਪਾਣੀ ਪਾਣੀ ਟੈਂਕਰਾਂ 'ਚ ਲੈ ਕੇ ਜਾਵਾਂਗੇ ਕਿ ਉਹ ਨਹਿਰਾਂ ਦੇ ਪਾਣੀ ਪੀਣ ਕੇ ਤਾਂ ਫਸਲਾਂ ਕਿੱਥੋਂ ਗਰੋ ਕਰਨਗੇ ਜੀ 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 ਤਾਂ ਸਵਾਲ ਇਹ ਹੈ ਮੈਨੂੰ ਅੱਜ ਦਾ ਸਵਾਲ ਤੁਸੀਂ ਕੀਤਾ ਨਾ ਮੈਨੂੰ ਕਿ ਮੈਂ ਕੀ ਗਰੋ ਕਰਨਾ ਚਾਹੀਦਾ ਇੱਕ ਵਾਰੀ ਮੈਂ ਇਲੈਕਟ੍ਰਿਕ ਫਾਰਮੂਲ ਦੇ ਰਿਹਾ ਕਾਫੀ ਕੱਟੇ ਹੋਏ ਸੀ ਡਾਕਟਰ ਸਾਹਿਬ ਜੀ ਜੀ ਡਾਕਟਰ ਸਾਹਿਬ ਆਪਾਂ ਨਾ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ ਆਪਾਂ ਇਸੇ ਕੁਐਸਚਨ 'ਤੇ ਦੁਬਾਰਾ ਆਉਂਦੇ ਹਾਂ ਆਪਾਂ ਨੂੰ ਰੁਕਣਾ ਪਰ ਇੱਕ ਛੋਟੀ ਜਿਹੀ ਬ੍ਰੇਕ ਲਈ ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਮਾਨਯੋਗ ਸਰਦਾਰਾ ਸਿੰਘ ਜੋਲ ਇਹਨਾਂ ਤੋਂ ਬੈਟਰ ਮੇਰਾ ਖਿਆਲ ਨਹੀਂ ਕੋਈ ਐਕਸਪਲੇਨ ਕਰ ਸਕਦਾ ਜਿਹੜੇ ਹਾਲਾਤ ਪਾਣੀ ਦੇ ਅਤੇ ਜ਼ਮੀਨ ਦੇ ਬਣੇ ਹੋਏ ਨੇ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਸੋਹਣਾ ਇਲੈਬਰੇਟ ਕਰ ਰਹੇ ਹਾਂ ਆਪਾਂ ਨੂੰ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਦਾਂ ਬਣੇ ਰਹੋ ਜਸ ਪੰਜਾਬੀ ਦਾ ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਆਪਣੇ ਨਾਮ ਬਣੇ ਹੋਏ ਨਿਮਾਨਯੋਗ ਡਾਕਟਰ ਸਰਦਾਰਾ ਸਿੰਘ ਜੋਲ ਡਾਕਟਰ ਸਾਹਿਬ ਤੁਸੀਂ ਗੱਲ ਕਰ ਰਹੇ ਸੀ ਕਿ ਕਿਹੜੀ ਤੁਸੀਂ ਫਸਲ ਰੈਕਮੈਂਡ ਕਰੋਗੇ ਪਰ ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਦੱਸੋ ਕਿ ਮਾਈਂਡ ਸੈੱਟ ਕਿੱਦਾਂ ਕਰੋਗੇ ਆਪਣੇ ਬੰਦਿਆਂ ਦਾ ਕੀ ਆ ਝੋਨੇ ਛੱਡ ਕੇ ਤੁਸੀਂ ਆ ਬੀਜੋ ਪਹਿਲਾਂ ਮਾਈਂਡ ਸੈੱਟ ਦੱਸੋ ਤੇ ਬਾਅਦ 'ਚ ਫਸਲਾਂ ਦੱਸੋ ਮਾਈਂਡ ਸੈੱਟ ਤਾਂ ਫਿਰ ਦੱਸੂਗਾ ਪਹਿਲੇ ਹੋਣਾ ਚਾਹੀਦਾ ਦਾਦਾ ਜੀ ਮਾਈਂਡ ਸੈੱਟ ਵੀ ਦੱਸ ਦੂੰ ਗੱਲ ਇਹ ਹੈ ਕਿ ਦੋ ਤਰੀਕੇ ਹੁੰਦੇ ਆ ਝੋਨੇ ਨੂੰ ਆਪਣੇ ਕਿਸੇ ਚੀਜ਼ ਫਸਲ ਨੂੰ ਖਤਮ ਕਰਨ ਦੇ ਜੀ ਇੱਕ ਹੁੰਦਾ ਇਨਸੈਂਟਿਵ ਦੂਜਾ ਹੁੰਦਾ ਉਹਨੂੰ ਮਜਬੂਰ ਕਰ ਦੇਣਾ ਜੀ ਜੀ ਹੁਣ ਇਸ ਵੇਲੇ ਅਸੀਂ ਇੰਨਾ ਜਿਹੜਾ ਪਾਣੀ ਜੱਬਾ ਭੇਜਦੇ ਹਾਂ ਘਾਟਾ ਖਾਂਦੇ ਹਾਂ ਉਹਦੇ 'ਚ ਚੌਲ ਦੇ ਕੋਲ ਸਪੋਰਟ ਵੀ ਸਾਡੀ ਅਰਨਿੰਗ ਨਹੀਂ ਹੈ ਕਿਉਂਕਿ ਜਿੰਨਾ ਅਸੀਂ ਉਹਨਾਂ ਨੂੰ ਪ੍ਰੋਕਿਓਰ ਕਰਦੇ ਹਾਂ ਸਟੋਰ ਕਰਦੇ ਹਾਂ ਬਾਹਰ ਭੇਜਦੇ ਹਾਂ ਸਾਡੀਆਂ ਅਸਾਈਨਮੈਂਟ ਜਿਹੜੀਆਂ ਉਹ ਰਿਜੈਕਟ ਹੋ ਜਾਂਦੀਆਂ ਉਹ ਖਰਚ ਕਰਦੇ ਹਾਂ ਜੀ ਪੋਲਿਸੀ ਦੀ ਮਾਈਂਡਸੈਟ ਦੀ ਗੱਲ ਕਰਦੇ ਹਾਂ ਕਿ ਜੇ ਗਵਰਨਮੈਂਟ ਇਹ ਚਾਹੇ ਕਿ ਅਸੀਂ ਇੰਨਾ ਝੋਨਾ ਖਤਮ ਕਰ ਦੇਣਾ ਉਹਲੇ ਆਇਲ ਸੀ ਜਾਂ ਪਲਸਿਸ ਜਾਂ ਹੋਰ ਕ੍ਰੋਪ ਲਾਉਣੀਆਂ ਤੇ ਗੱਲ ਬਣ ਸਕਦੀ ਆ ਔਰ ਉਹਦੇ ਨਾਲ ਉਹਨੂੰ ਕੰਪਨਸੇਟ ਕਰਦਾ ਕਿਉਂਕਿ ਮਾਈਂਡ ਸੈੱਟ ਨਹੀਂ ਹੈ ਉਹਨਾਂ ਨੂੰ ਸਿਰਫ ਇੰਨਾ ਦਿਸਦਾ ਕਿ ਫ੍ਰੀ ਬਿਜਲੀ ਉਹ ਫਾਰਮਰ ਵਿਚਾਰਾ ਭੋਲਾ ਉਹ ਸਮਝਦਾ ਮੈਨੂੰ ਫਾਇਦਾ ਹੋ ਰਿਹਾ ਉਹਦਾ ਉਹਨਾਂ ਉਹ ਇਸ ਬੇਸ 'ਤੇ ਵੋਟਾਂ ਮੰਗ ਰਹੇ ਆ ਪਰ ਅੱਜ ਤੱਕ ਵੋਟਾਂ ਵੀ ਲੋਕਾਂ ਨੇ ਇਸ ਬੇਸ 'ਤੇ ਵੋਟਾਂ ਸਰਕਾਰ ਨੂੰ ਨਹੀਂ ਦਿੱਤੀਆਂ ਇਹਨਾਂ ਨੂੰ ਗਲਤ ਫਹਿਮੀਆਂ ਜੀ ਡਾਕਟਰ ਸਾਹਿਬ ਇੱਕ ਮਿੰਟ ਸਾਡੇ ਦਰਸ਼ਕਾਂ ਨੂੰ ਕਲੀਅਰ ਕਰਦਾ ਕਿ ਡਾਕਟਰ ਸਾਹਿਬ ਇਹ ਕਹਿ ਰਹੇ ਹੈ ਕਿ ਮੈਂ ਗੌਰਮੈਂਟ ਨੂੰ ਆਪਦੀਆਂ ਸਕੀਮਾਂ ਦੱਸਿਆ ਸੀਗਾ ਕਿ ਤੁਸੀਂ ਨਵੀਂ ਫਸਲ ਦਾ ਕੋਈ ਵੀ ਫਸਲ ਜਿਹੜੀ ਨਵੀਂ ਇਹ ਕਹਿ ਰਿਹਾ ਕਿ ਉਹ ਬੀਜੋ ਤਾਂ ਉਹਦੇ ਉੱਤੇ ਇਨਸੈਂਟਿਵ ਦਿਓ ਕਿਸਾਨਾਂ ਨੂੰ ਕਿ ਤੁਸੀਂ ਜੇ ਕੋਈ ਕਿਸਾਨ ਆਹ ਫਸਲ ਬੀਜਦਾ ਹੈ ਤਾਂ ਉਹਨੂੰ ਇੰਨਾ ਇਨਸੈਂਟਿਵ ਸਟੇਟ ਗੌਰਮੈਂਟ ਵੱਲੋਂ ਦਿੱਤਾ ਜਾਊਗਾ ਤਾਂ ਕਿ ਉਹਨਾਂ ਦਾ ਮਾਈਂਡ ਸੈੱਟ ਸੈਂਟਰ ਗੌਰਮੈਂਟ ਸੈਂਟਰ ਜੀ ਸੈਂਟਰ ਗੌਰਮੈਂਟ ਮਜਬੂਰ ਕਰਨਾ ਤਰੀਕਾ ਜਿੱਦਾਂ ਨਹਿਰ ਦਾ ਪਾਣੀ ਮਿਲਦਾ ਏਦਾਂ ਟਿਊਬਵੈਲਾਂ ਦੇ ਬਿਜਲੀ ਮਿਲਦਾ ਅੱਜ ਮਿਲਿਆ 4 ਦਿਨਾਂ ਬਾਅਦ ਫਿਰ ਬਾਰੀ ਬਾਰੀ ਚੱਲਦੇ ਜਾਵੇ ਫਿਰ ਇਹਦਾ ਝੋਨਾ ਨਹੀਂ ਲੱਗੇਗਾ ਬਾਕੀ ਫਸਲ ਲੱਗ ਜਾਣਗੇ ਇਹ ਮਜ਼ਬੂਰ ਕਰਨਾ ਸੀਗਾ ਸਮਝਣਾ ਲੇਕਿਨ ਇਹ ਕਿਹੜਾ ਅਡੋਪਟ ਕਰਨਾ ਇਹ ਸਾਡੀ ਪੋਲਿਸੀ ਡਿਪੈਂਡ ਕਰਦਾ ਇਹ ਗੌਰਮੈਂਟ 'ਚ ਜਾਣ ਹੈਗੀ ਇਹਨੂੰ ਬਦਲ ਕਰਦੀਆਂ ਨੇ ਤੁਹਾਨੂੰ ਪਹਿਲਾਂ ਦੱਸਿਆ ਵੀ ਝੋਨਾ ਮੈਨੂੰ ਇੱਕ ਵਾਰੀ ਫਾਰਮਰ ਨੇ ਇਹੀ ਸਵਾਲ ਕੀਤਾ ਸੀਗਾ ਕਾਫੀ 8-10 ਯੂਨੀਵਰਸਿਟੀ ਦਾ ਸੀਗਾ ਉਦੋਂ ਫੰਕਸ਼ਨ ਸੀਗਾ 8-9 ਹਜ਼ਾਰ ਫਾਰਮਰ ਵੀ ਮੈਂ ਉਹਨੂੰ ਕਿਹਾ ਸੀ ਮੈਂ ਤੁਹਾਨੂੰ ਇੱਕ ਸਿੰਪਲ ਗੱਲ ਦੱਸਦਾ ਕਿ ਉਹ ਫਸਲ ਗਰੋ ਕਰੋ ਜਿਹੜੀ ਤੁਸੀਂ ਪਾਣੀ ਖਤਮ ਹੋਣ ਤੋਂ ਬਾਅਦ ਕਰਨੀ ਹੈ ਸਮਝੇ ਨਾ ਫਿਰ ਵੀ ਤਾਂ ਚੁਣੋਗੇ ਨਾ ਫਸਲ ਨੂੰ ਤੇ ਜੇ ਤੁਸੀਂ ਇੱਕ ਚੀਜ਼ ਯਾਦ ਰੱਖੋ ਕਿ ਗੌਰਮੈਂਟ ਤੁਹਾਨੂੰ ਫ੍ਰੀ ਬਿਜਲੀ ਦੇ ਸਕਦੀ ਹੈ ਗੌਰਮੈਂਟ ਤੁਹਾਨੂੰ ਜ਼ਮੀਨ ਦਾ ਪਾਣੀ ਨਹੀਂ ਦੇ ਸਕਦਾ ਜੀ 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 ਉਹ ਤਾਂ ਤੁਸੀਂ ਵਰਤਣਾ ਤਰੀਕੇ ਆ ਸਮਝੇ ਨਾ ਸੋ ਇਹ ਸਿਚੁਏਸ਼ਨ ਹੈਗੀ ਆ ਕਿ ਅਸੀਂ ਸਾਡੀ ਪੋਲਿਸੀ ਦੇ ਵਿੱਚ ਜਿਹੜੀ ਆ ਘਾਟ ਹੈ ਇਹਦੇ ਵਿੱਚ ਸਾਡੀ ਜਿਹੜੀ ਆ
ਵਿਲ ਪਾਵਰ ਨਹੀਂ ਹੈ, ਅਸੀਂ ਸੌਪਸ ਦਿੰਦੇ ਹਾਂ ਔਰ ਗਲਤ ਸੌਪਸ ਦਿੰਦੇ ਹਾਂ ਅਤੇ ਉਹਦੇ ਦੇ ਨਾਲ ਵੋਟਾਂ ਦੀ ਆਸ ਰੱਖਦੇ ਹਾਂ, ਵੋਟਾਂ ਵੀ ਨਹੀਂ ਮਿਲਦੀਆਂ ਉੱਥੇ। ਅੱਜ ਤੱਕ ਕਿਸੇ ਗਵਰਨਮੈਂਟ ਨੂੰ ਫ੍ਰੀ ਬਿਜਲੀ ਦੀਆਂ ਵੋਟਾਂ ਨਹੀਂ ਮਿਲੀਆਂ। ਡਾਕਟਰ ਸਾਹਿਬ, ਅੱਗੇ ਇੱਕ ਕੁਐਸਚਨ ਖੜਾ ਹੋ ਜਾਂਦਾ ਇੱਥੇ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਮੈਂ ਜਾਂ ਤਾਂ ਫੋਰਸ ਕੀਤਾ ਜਾਵੇ ਜਾਂ ਫਿਰ ਉਹਨਾਂ ਨੂੰ ਇਨਸੈਂਟਿਵ ਦੇ ਕੇ ਲਾਲਚ ਬੇਸਿਕਲੀ ਉਹਨਾਂ ਨੂੰ ਉਸ ਪਾਸੇ ਲਾਇਆ ਜਾਵੇ। ਥੋੜ੍ਹੇ ਸਾਲ ਕੀ ਤੁਹਾਨੂੰ ਇੰਨਾ ਇਨਸੈਂਟਿਵ ਮਿਲੂਗਾ ਸੈਂਟਰਲ ਗੌਰਮੈਂਟ ਵੱਲੋਂ, ਪਰ ਬਾਅਦ ਦੇ ਵਿੱਚ ਉਹ ਪ੍ਰਸਿਊ ਨਹੀਂ ਹੋਇਆ। ਹੁਣ ਮੇਰਾ ਇੱਕ ਕੁਐਸਚਨ ਹੈ ਕਿ ਆਪਾਂ ਕਿਹੜੀ ਕਿਹੜੀ ਫਸਲ ਤੁਸੀਂ ਰੈਕਮੈਂਡ ਕਰੋਗੇ, ਆਪਾਂ ਪੰਜਾਬ ਦੀ ਧਰਤੀ ਤੋਂ ਸ਼ੁਰੂ ਕਰ ਲੈਂਦੇ ਹਾਂ, ਕੋਈ ਹੈ ਤੁਹਾਡੇ ਦਿਮਾਗ ਦੇ ਵਿੱਚ? ਸਾਡੇ ਦਿਮਾਗ ਸਿੰਪਲ ਹੈ ਕਿ ਕੁਛ ਫਰਕ ਮੱਕੀ ਹੈ। ਪੰਜਾਬ 2 ਬਿਲੀਅਨ ਟਨ ਮੱਕੀ ਇੰਪੋਰਟ ਕਰਦਾ ਆਪਣੇ ਫੀਡ ਵਾਸਤੇ, ਅਸੀਂ ਕਿਉਂ ਨਹੀਂ ਗਰੋ ਕਰ ਸਕਦੇ? ਸਾਡੇ ਕੋਲ ਜਿਹੜੀ ਆ ਆਇਲ ਸੀਡ ਪਲਸਸ ਨੇ, ਹੈਂ, ਇਹਨਾਂ ਨੂੰ ਗਰੋ ਕਰੋ, ਸਮਝਣਾ। ਇਸ ਤਰ੍ਹਾਂ ਜਿਹੜੀਆਂ ਸੋਇਆਬੀਨ ਗਰੋ ਕਰ ਲਓ, ਬਹੁਤ ਸਾਰੀਆਂ ਫਸਲਾਂ ਨੇ ਜਿਹੜੀਆਂ ਆਲਟਰਨੇਟ ਹੋ ਸਕਦੀਆਂ। ਔਰ ਦੂਜੀ ਚੀਜ਼ ਇਹ ਹੈ ਕਿ ਯੂਨੀਵਰਸਿਟੀ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਜਿਹੜੀਆਂ ਫਸਲਾਂ ਉੱਤੇ ਕੰਸਨਟ੍ਰੇਟ ਕਰਨਾ ਚਾਹੀਦਾ। ਜੀ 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 ਤਾਂ ਕਿ ਨਵੀਂ ਵਰਾਇਟੀਆਂ ਜਾਂ ਘੱਟ ਪਾਣੀ ਮੰਗਣ, ਪ੍ਰੋਪਰ ਦੇਣ, ਉਹ ਜਿਹੜੀਆਂ ਉਹਨਾਂ ਨੂੰ ਪ੍ਰੋਡਿਊਸ ਕਰਨ ਚਾਹੀਦੇ। ਸਾਡਾ ਯੂਨੀਵਰਸਿਟੀਆਂ ਵੀ ਜ਼ੋਰ ਜਿਹੜਾ ਕਣਕ ਝੋਨੇ 'ਤੇ ਲੱਗਾ ਹੋਇਆ ਜੀ, ਟੋਟਲ ਸੈਟਅਪ ਜਿਹੜਾ ਮਾਇੰਡ ਸੈਟ ਜਿਹੜਾ ਤੁਹਾਡੇ ਕਹਿਣਾ ਹੁਣ ਉਹ ਜਿਹੜਾ ਚੇਂਜ ਕਰਨਾ ਪਊਗਾ, ਜਿਹੜਾ ਕਿ ਚੇਂਜ ਨਹੀਂ ਹੋ ਰਿਹਾ। ਔਰ ਹੋ ਸਕਿਆ ਤਾਂ ਜੇ ਗੌਰਮੈਂਟ ਦੀ ਪੋਲਿਸੀ ਹੋਵੇ, ਗੌਰਮੈਂਟ ਚਾਹੇ, ਜਿਹੜਾ ਕਿ ਜਿਹੜਾ ਪੋਲੀਟੀਕਲ ਪਾਵਰ ਹੁੰਦੀ ਹੈ ਨਾ, ਉਹ ਸੁਪਰ ਪਾਵਰ ਹੁੰਦੀ ਆ, ਪਰ ਕੋਈ ਉਹਦੇ ਥੱਲੇ ਕੋਈ ਚੀਜ਼ ਚੱਲ ਸਕਦੀ ਆ ਜਿਹੜੀ ਉਹਨੂੰ ਪ੍ਰਮੋਟ ਕਰੇ, ਜਿਹਨੂੰ ਹਿੰਡਰੈਂਸ ਕਰਦੀ ਆ ਉਹ ਨਹੀਂ ਹੋ ਸਕਦੀ। ਜੀ ਜੀ ਡਾਕਟਰ ਸਾਹਿਬ, ਆਪਾਂ ਨਾ ਹੁਣ ਫਸਲਾਂ ਤੋਂ ਬਾਹਰ ਆ ਕੇ ਪਾਣੀ 'ਤੇ ਚੱਲਦੇ ਹਾਂ। ਮੈਂ ਸ਼੍ਰੀ ਗੰਗਾਨਗਰ ਡਿਸਟ੍ਰਿਕਟ ਨਾਲ ਬਿਲੋਂਗ ਕਰਦਾ ਅਤੇ ਸਾਡੇ ਲੋਕਲ MLA ਸਰਦਾਰ ਗੁਰਮੀਤ ਸਿੰਘ ਕੁੰਨਰ, ਮੇਰੀ ਉਹਨਾਂ ਨਾਲ ਗੱਲ ਹੋਈ ਤਾਂ ਵੀ ਜਿਹੜਾ ਪਾਣੀ ਪੋਲਿਊਟ ਹੋ ਕੇ ਨਹਿਰਾਂ ਦਾ ਹਰੀਕੇ ਪੱਤਣ ਤੋਂ ਨਿਕਲਦੀਆਂ ਗੰਗ ਕਿਨਾਲ ਅਤੇ ਰਾਜਸਥਾਨ ਕਿਨਾਲ, ਬਹੁਤ ਹੀ ਪੋਲਿਊਟ ਪਾਣੀ ਉੱਥੇ ਮਿਲ ਰਿਹਾ, ਉਹ ਜਿਹੜੇ ਕਿ ਮਜਬੂਰ ਹੈ ਲੋਕ ਥੋੜ੍ਹਾ ਬਹੁਤ ਫਿਲਟਰ ਕਰਕੇ ਪੀਣਾ ਵੀ ਪੈਂਦਾ ਫਸਲਾਂ ਨੂੰ ਅਤੇ ਸਾਰਾ ਪਾਸਾ ਹੁੰਦਾ। ਉਹ ਦੱਸ ਰਹੇ ਸੀ ਕਿ ਇੰਨਾ ਹਾਲਾਤ ਮਾੜੇ ਨੇ ਕਿ ਬੰਦੇ ਪਾਣੀ ਲਾਉਂਦੇ, ਪਹਿਲਾਂ ਪੱਠਿਆਂ ਪੁੱਠਿਆਂ ਨੂੰ ਛੱਡਦੇ ਤਾਂ ਚਮੜੀ ਦੇ ਰੋਗ ਜਿੱਦਾਂ ਜਲਨ ਹੁੰਦੀ ਆ, ਇੰਨਾ ਕੈਮੀਕਲ ਪੈ ਰਿਹਾ ਉਹਨਾਂ ਪਾਣੀਆਂ ਦੇ ਵਿੱਚ। ਆਪਾਂ ਉਸ ਨੂੰ ਵੀ ਛੱਡ ਦਈਏ ਕਿਉਂਕਿ ਉਹ ਦੂਰ ਨੇ, ਆਪਾਂ ਪੰਜਾਬ 'ਤੇ ਆਉਣੇ। ਜਿਹੜਾ ਭਵਾਨੀਗੜ੍ਹ ਲਾਗੇ ਇੱਕ ਤੁਸੀਂ ਦੇਖਿਆ ਉਹਨਾਂ ਲੇਟੈਸਟ ਟਿਊਬਵੈੱਲ ਦੇ ਵਿੱਚ ਲਾਲ ਪਾਣੀ ਆਇਆ। ਹੁਣ ਮੇਰਾ ਇੱਕ ਕੁਐਸਚਨ ਹੈ ਕਿ ਪਿੱਛੇ ਜੇ ਮੈਂ ਇੰਡੀਆ 'ਚ ਜਾ ਕੇ ਵੀ ਦੇਖਿਆ ਕਿ ਜਿਹੜਾ ਗੰਦਾ ਪਾਣੀ, ਜਿਹੜਾ ਆਪਣਾ ਵੇਸਟ ਪਾਣੀ ਹੈ, ਉਹ ਕਿਸੇ ਨੇ ਕਾਢ ਕੱਢੀ ਹੈ ਕਿ ਉਹ ਖੂਹ ਪੁੱਟ ਕੇ ਉਹ ਵਿੱਚ ਡਾਇਲੂਟ, ਮਤਲਬ ਉਹਨੂੰ ਕਰ ਰਹੇ, ਵਿੱਚ ਸਿੱਟ ਰਹੇ ਪਾਣੀ ਨੂੰ। ਇਹ ਕਿਹੜੇ ਵਿਦਵਾਨ ਨੇ ਆਜ਼ਾਦ ਕੀਤੀ ਅਤੇ ਇਹਦਾ ਰਿਜ਼ਲਟ ਕੀ ਹੋਣਗੇ? ਦੇਖੋ ਗੱਲ ਇਹ ਆ ਜਿਹੜੀ ਆ ਇਹ ਮੈਟਰ ਕਰਦੀ ਆ ਗਵਰਨੈਂਸ ਜੀ, ਹੈਂ। ਲੇਕਿਨ ਜੇ ਅਸੀਂ ਇਹ ਕਹਿੰਦੇ ਜੀ ਆ ਫਰਜ਼ ਦੇ ਸਾਡੇ ਕੋਲ ਬੁੱਢਾ ਨਾਲਾ ਚੱਲ ਰਿਹਾ, ਗੰਦਾ ਨਾਲਾ ਹੋ ਇਹਨੂੰ ਦੂਰ ਕਰਨ ਲਈ, ਸਾਫ਼ ਕਰਨ ਲਈ ਪਤਾ ਨੀ ਕਿੰਨੇ ਕਰੋੜ ਰੁਪਈਏ ਕਰ ਚੁੱਕੇ ਆ ਜੀ ਜੀ ਜੀ। ਉਹ ਜਾਓ ਜਾ ਦੇਖੋ ਤੁਸੀਂ ਜਿੰਨੇ ਤੇ ਪੋਲਿਊਸ਼ਨ ਬੰਦ ਨਹੀਂ ਕਰੇਗੇ ਉਹਨਾਂ ਦੇ ਸਾਫ਼ ਕਿੱਦਾਂ ਹੋਜੂ? ਇਹ ਸਾਫ਼ ਕਰੀ ਜਿਹੜੀ ਕਰਦੀ ਕੋਈ ਕਰ ਰਿਹਾ, ਉਹ ਪੋਲਿਊਸ਼ਨ ਉਹਦੇ ਚੱਲ ਰਹੀ ਆ। ਜਿਹੜਾ ਲਾ ਉਹ ਪ੍ਰੋਹਿਬਿਟਿਵ ਜਿੰਨਾ ਚੱਕ ਨਹੀਂ ਹੁੰਦਾ, ਉਨੀ ਦੇਰ ਗੱਲ ਨਹੀਂ ਬਣਦੀ। ਮੈਂ ਕਹਿਣਾ ਭਾਈ ਜਿਹੜੇ ਪੋਲਿਊਟ ਕਰਦੇ ਉਹਨਾਂ ਨੂੰ ਥੋੜ੍ਹਾ ਬੰਦ ਕਰੋ ਉਹਨਾਂ ਨੂੰ, ਹੈਂ। ਜੇ ਕੋਈ ਜੇ ਅਸੀਂ ਉਹਨਾਂ 'ਤੇ ਕੋਈ ਐਕਸ਼ਨ ਨਹੀਂ ਲੈਣਾ ਤਾਂ ਫਿਰ ਪੋਲਿਊਸ਼ਨ ਤਾਂ ਬੰਦ ਹੋਣੀ ਨਹੀਂ। ਦੂਜੀ ਗੱਲ ਮੈਂ ਦੱਸਣਾ ਚਾਹੁੰਦਾ, ਫਿਰ ਪੰਜਾਬ 'ਚੋਂ ਨਹੀਂ ਗੰਦ ਚੁੱਕ ਜਾਂਦਾ, ਜਾਂ ਰਾਈਟ ਜਿੱਥੋਂ ਹਿਮਾਚਲ ਦੇ ਵਿੱਚੋਂ ਦਰਿਆ ਨਿਕਲਦੇ ਆ ਲੋਕ ਉੱਥੇ ਜਿਹੜੇ ਨਾ ਉਹਦੇ ਵਿੱਚ ਉੱਥੋਂ ਪੰਜਾਬ ਨੂੰ ਪਾਣੀ ਪੋਰ ਨਹੀਂ ਮਿਲਦਾ ਉੱਥੋਂ ਮਿਲਦਾ ਜੀ ਜੀ ਜੀ। ਉੱਥੇ ਵੀ ਬਾਂਦਰ, ਪਸ਼ੂ, ਜਾਨਵਰ, ਬੱਚੇ ਸਾਰੇ ਨੇ, ਔਰ ਜੋ ਗੰਦਮੰਦ ਉਹ ਵੀ ਦਰਿਆਵਾਂ ਦੇ ਵਿੱਚ ਉੱਥੋਂ ਹੀ ਆਉਂਦਾ, ਉੱਥੇ ਵੀ ਚਲੇ ਜਾਂਦਾ, ਔਰ ਇਹੀ ਸਾਡੇ ਤੋਂ ਹੋਰ ਪੈ ਜਾਂਦਾ। ਅਤੇ ਜਿਹੜੇ ਥੱਲੇ ਯੂਜ਼ ਕਰਨ ਵਾਲੇ ਉਹਨਾਂ ਦੀ ਬੁਰੀ ਹਾਲਤ ਹੋ ਜਾਂਦੀ ਹੈ। ਸੋ ਇਹਨੂੰ ਰੋਕਿਆ ਸਿਰਫ ਲਾ ਸਕਦਾ, ਲਾ ਦੀ ਇੰਪਲੀਮੈਂਟ ਹੋ ਸਕਦੀ ਹੈ, ਲੇਕਿਨ ਬਿਆਨਾਂ ਨਾਲ ਗੱਲ ਨਹੀਂ ਬਣਨੀ। ਜੇ ਕਿਉਂ ਪੁੱਛਣਾ ਕੀ ਰਾਈਟ ਬਣਦਾ ਕਿ ਪਾਣੀ ਨੂੰ ਪੋਲਿਊਟ ਕਰਦੇ? ਜਿਹੜਾ ਲਾਲ ਪਾਣੀ ਨਿਕਲਦਾ ਉਹ ਲਾਲ ਪਾਣੀ ਇਸੇ ਕਰਕੇ ਫੈਕਟਰੀ ਬੰਦ ਹੋਈ ਹੈ 15 ਸਾਲ ਨੂੰ, ਉਹਨਾਂ ਨੇ ਉਹ ਪਾਣੀ ਉਹਦੇ 'ਚ ਪਾਇਆ ਪਾਣੀ ਸਾਰਾ, ਉਹ ਕਿਸੇ ਨੇ ਪੋਲਿਊਟ ਕੀਤਾ ਤਾਂ ਹੋਇਆ ਨਾ। ਇੰਡਸਟਰੀ ਜ਼ਰੂਰੀ ਹੈ ਜਾਂ ਉਹ ਪਾਣੀ ਜਿਹੜਾ ਉਹ ਜ਼ਰੂਰੀ ਹੈ ਜੀ? ਸਵਾਲ ਤਾਂ ਪੋਲਿਸੀ ਦਾ, ਉਹਦੀ ਇੰਪਲੀਮੈਂਟੇਸ਼ਨ ਆ। ਅਸੀਂ ਪੋਲਿਸੀਆਂ ਬਣਾ ਦਿੰਦੇ ਹਾਂ, ਕਾਨੂੰਨ ਬਣਾ ਦਿੰਦੇ ਹਾਂ, ਪਰ ਕਾਨੂੰਨ ਨੂੰ ਸਭ ਤੋਂ ਪਹਿਲਾਂ ਉਹ ਤੋੜਦੇ ਆ, ਆਪ ਹੀ ਤੋੜਦੇ ਆ, ਆਹ ਪ੍ਰੋਬਲਮ ਹੈ। ਸੋ ਸਾਡੇ ਜਿਹੜੀ ਗਵਰਨੈਂਸ ਹੈ ਨਾ, ਉਹ ਕਹਿੰਦੇ ਗਵਰਨੈਂਸ ਡਿਫਿਸਿਟ, ਉਹ ਸਾਡੀ ਪ੍ਰੋਬਲਮ ਹੈ। ਤੁਸੀਂ ਕਹਿ ਰਹੇ ਹੋ ਕਿ ਗਵਰਨੈਂਸ, ਹੁਣ ਡਾਕਟਰ ਸਾਹਿਬ ਇੱਥੇ ਕੁਐਸਚਨ ਇਹ ਖੜਾ ਹੁੰਦਾ ਹੈ ਕਿ ਆਪਾਂ ਨੂੰ ਸਾਰ ਤੋਂ ਪਹਿਲਾਂ ਲੋਕਲ ਜਨ ਜੀਵਨ ਯਾਪਨ ਲਈ ਪਾਣੀ
और प्योर वाटर सोहना साफ सुथरा पानी जरूर चाहिए, पर एट द सेम टाइम आप कहने कि साड़ी सूबे दे विच इंडस्ट्री लगे, ठीक है, वो इंडस्ट्री वाले फिर कहते कि असी तुहानू इंप्लॉयमेंट देवांगे, वह भी जरूरी है, गल उत्थे आके निबड़दी है जो लोकल गवर्नेंस उत्थे जिहड़ी लॉ इंप्लीमेंट नहीं कर पाउंदी कि उन्होंने कहो जिहड़ा तुहाडा वेस्ट आ ਤੁਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਨੂੰ ਡਿਸੋਲਵ ਕਰਨਾ ਆ, ਉਹਦੇ ਲਈ ਕੋਈ ਸਪੈਸ਼ਲ ਆਪਣੇ ਪ੍ਰੋਗਰਾਮਸ ਹੁੰਦੇ ਆ, ਫੰਡਸ ਹੁੰਦੇ ਆ ਗਵਰਨਮੈਂਟ ਲਈ, ਔਰ ਜੇ ਹੁੰਦੇ ਆ ਤਾਂ ਉਹਨਾਂ ਨੂੰ ਉਹ ਧਰਾਤਲ ਦੇ ਉੱਤੇ ਇੰਪਲੀਮੈਂਟ ਕਿਉਂ ਨਹੀਂ ਕਰਦੇ? ਗੱਲ ਇਹ ਆ ਤੇ ਉਹ ਤੁਹਾਨੂੰ ਪਹਿਲਾਂ ਦੱਸਿਆ ਕਿ ਜੇ ਕੋਈ ਐਸੀ ਚੀਜ਼ ਨਹੀਂ ਜਿਹੜੀ ਟੈਕਲ ਨਹੀਂ ਹੋ ਸਕਦੀ, ਅਫਲੂਐਂਟ ਟ੍ਰੀਟਮੈਂਟ ਇੰਡਸਟਰੀ ਦੇ ਚਾਰ ਦਿਵਾਰੀ ਦੇ ਅੰਦਰ ਹੋਣਾ ਚਾਹੀਦਾ, ਸਮਝੇ? ਬਗੈਰ ਜਿਹੜਾ ਪਾਣੀ ਨੂੰ ਪਲੂਟ ਨਾ ਕਰੇ, ਹਵਾ ਨੂੰ ਪਲੂਟ ਨਾ ਕਰੇ, ਹੈਂ, ਔਰ ਇਹਦੇ ਲਈ ਟੈਕਨੋਲੋਜੀ ਹੈਗੀਆਂ ਨੇ, ਬਾਕੀ ਦੇਸ਼ਾਂ ਵਿੱਚ ਇੰਡਸਟਰੀਆਂ ਬੰਦ ਹੋ ਗਈਆਂ ਜੀ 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 ਸਾਡੇ ਨਾਲ ਜ਼ਿਆਦਾ ਆ, ਸਮਝੇ ਨਾ, ਲੇਕਿਨ ਇਹ ਆ ਵੀ ਅਸੀਂ ਸੌਖਾ ਸਮੇਂ ਸਿੱਧ ਦਿਓ ਨਾਲੇ 'ਚ ਪਾ ਦਿਓ ਦੇ ਵਿੱਚ, ਉਹ ਤੁਸੀਂ ਲਾ ਜਿਹੜੇ ਬਣਾਉਂਦੇ ਆ ਇੰਪਲੀਮੈਂਟ ਕਰੋ, ਬੰਦਾ ਪਲੂਟ ਕਰੇ ਕਿਉਂ, ਇਸ ਦਾ ਪਰਸਨਲ ਪ੍ਰਾਪਰਟੀ, ਤੁਹਾਡੇ ਕੋਲ ਟੈਕਨੋਲੋਜੀ, ਜੇ ਤੁਸੀਂ ਪੈਸਾ ਲਾਉਣਾ ਤਾਂ ਉਹਨਾਂ ਨੂੰ ਜਿਹੜਾ ਕੈਪੀਟਲ ਸਬਸਿਡੀ ਆ ਉਹ ਦਿਓ ਕੰਮ ਕਰਨ ਵਾਸਤੇ, ਆਪਣੇ ਪਲਾਂਟ ਲਾਓ, ਹੁਣ ਜਿਹਦੇ ਫਸਦੇ ਬੁੱਢੇ ਨਾਲ ਤਿੰਨ ਚਾਰ ਪਲਾਂਟ ਲੱਗੇ ਹੋਇਆ ਆਪਣਾ ਫਲੂ ਠੀਕ ਕਰਨ, ਕੋਈ ਵੀ ਨਹੀਂ ਚੱਲਦਾ, ਹੈਂ, ਕਿਉਂ ਕਈ ਪੈਸੇ ਲੱਗਦੇ ਚਲਾਉਣ, ਕੋਈ ਬਣਾਉਣ ਨੂੰ ਪੈਸੇ ਲਾ ਕੇ ਚੱਲਣ ਨੂੰ ਚੱਲ ਲੱਗਦੇ, ਔਰ ਪ੍ਰਦੂਸ਼ਣ ਦੇ ਬੰਦੇ ਮਰ ਜਾਣਗੇ, ਸੋ ਅੰਤ ਇੱਕ ਪਾਲਿਸੀ ਦੀ ਜਿਹੜੀ ਐਡਜਸਟਮੈਂਟ ਹੈ ਨਾ, ਇੰਟੈਗਰੇਸ਼ਨ ਨਹੀਂ ਆ ਔਰ ਇੰਪਲੀਮੈਂਟੇਸ਼ਨ ਨਹੀਂ, ਆਹ ਪ੍ਰੋਬਲਮ ਹੈ, ਇਹ ਨਹੀਂ ਕਿ ਹੋ ਨਹੀਂ ਸਕਦਾ, ਹੋ ਜਾਂਦਾ ਜੀ ਜੀ। ਡਾਕਟਰ ਸਾਹਿਬ ਆਪਾਂ ਮਿਸਾਲ ਦੱਸ ਤੁਹਾਨੂੰ ਜੀ, ਤੁਹਾਨੂੰ ਮਿਸਾਲ ਦੱਸਦਾ, ਆਹ ਜਿਹੜਾ ਜਿਹੜੀ ਨਦੀ ਵਹੀ ਜਾਂਦੀ ਆ ਜਲੰਧਰ ਤੋਂ ਉਰਲੇ ਪਾਸੇ ਵਿੱਚ ਆਪਣੇ ਫਗਵਾੜੇ ਤੋਂ, ਇਹ ਇਹ ਨਦੀ ਦੇ ਵਿੱਚ ਅਸੀਂ ਉੱਥੇ ਨਾਲ ਇੱਕ ਪਿੰਡ ਆ ਕੁੱਕੜ ਪਿੰਡ ਜੀ, ਅਸੀਂ ਉੱਥੇ ਇੱਕ ਵਿਆਹ ਤੇ ਗਏ ਸੀ, ਮੇਰੇ ਕਦਮ ਕਦਮ ਦਾ ਵਿਆਹ ਸੀ ਜੀ ਜੀ, ਅਸੀਂ ਉਸ ਨਦੀ ਦੇ ਉਹਦੇ ਵਿੱਚ ਨਹਾਤੇ ਹੋਏ ਹਾਂ, ਜਾਣੀ ਇੰਨਾ ਸਾਫ਼ ਪਾਣੀ ਸੀ ਦਰਖਤ ਉੱਤਰੇ ਤੇ ਉਹਦੇ ਚ ਸੜੀਆਂ ਘੂੜੀਆਂ ਜਿਹੜੀਆਂ ਨੇ ਉਹ ਵੀ ਦੇਤੀਆਂ ਸੀਗੀਆਂ, ਅੱਜ ਉਹ ਨਦੀ ਅਸੀਂ ਖੜੇ ਨੇੜੇ ਨੀ ਖੜੇ ਹੋ ਸਕਦੇ, ਕਿਹਦਾ ਕਸੂਰ ਹੈ? ਇਹਨਾਂ ਦੀ ਗਵਰਨਮੈਂਟ ਪਾਲਿਸੀ ਇੰਪਲੀਮੈਂਟ ਜਿਹੜੀ ਹੋਈ, ਲੋਕਾਂ ਨੂੰ ਫਰੀਡਮ ਮਿਲ ਗਈ ਹੈ, ਉਹਨਾਂ ਨੇ ਆਪਣਾ ਦੇਖਿਆ, ਗਾਹਾਂ ਨੇ ਦੇਖਿਆ, ਬਾਕੀ ਦਾ ਕੀ ਹੁੰਦਾ ਜੀ ਜੀ। ਡਾਕਟਰ ਸਾਹਿਬ ਆਪਾਂ ਰੁਕਦੇ, ਛੋਟੀ ਜਿਹੀ ਬ੍ਰੇਕ ਲਈ ਰੁਕਦੇ, ਆਪਾਂ ਇੱਕ ਤੋਂ ਫਿਰ ਸ਼ੁਰੂ ਕਰਾਂਗੇ, ਥੋੜ੍ਹਾ ਮਿਊਜ਼ਿਕ ਘੱਟ ਰੱਖਿਓ, ਕੰਮ ਖਾਂਦੇ ਆ ਜੀ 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 ਜੀ। ਆਪਣੇ ਨਾਲ ਜੁੜੇ ਹੋਏ ਨੇ ਮਾਨਯੋਗ ਡਾਕਟਰ ਸਰਦਾਰਾ ਸਿੰਘ ਜੋਲ, ਬਹੁਤ ਸੋਹਣਾ ਐਲੈਬੋਰੇਸ਼ਨ ਕਰ ਰਹੇ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ। ਦਰਸ਼ਕੋ, ਆਪਾਂ ਨੂੰ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਹੀ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ ਦੇ ਮੰਚ ਤੋਂ। ਤੁਹਾਡੀ ਇਨਫੋਰਮੇਸ਼ਨ ਲਈ ਦੱਸਦਾਂ ਕਿ ਇਸ ਆਉਣ ਵਾਲੇ ਸ਼ਨੀਵਾਰ ਨੂੰ ਮਿਸ ਐਂਡ ਮਿਸਿਜ ਪੰਜਾਬਣ ਦਾ ਜਿਹੜਾ ਪ੍ਰੋਗਰਾਮ ਜਸ ਪੰਜਾਬੀ ਦਾ ਜਿਹੜਾ ਲੈਥਰਪ ਸਟੂਡੀਓ 'ਤੇ ਹੋਣ ਜਾ ਰਿਹਾ, ਤੁਸੀਂ ਵੀ ਸਾਦਰ ਆਮੰਤਰਿਤ ਤੋਂ, ਜਿਹੜੀ ਪੰਜਾਬੀ ਫਿਲਮ ਇੰਡਸਟਰੀ ਦੀ ਹੀਰੋਇਨ ਕਿਮੀ ਵਰਮਾ ਵੀ ਇੱਥੇ ਪਧਾਰਨਗੇ ਉਚੇਚੇ ਤੌਰ ਤੋਂ, ਹਾਲੀਵੁੱਡ ਤੋਂ ਇੱਥੇ ਆਉਣਗੇ ਕਿਉਂਕਿ ਅੱਜ ਕੱਲ੍ਹ ਹਾਲੀਵੁੱਡ ਰਹਿ ਰਹੇ ਨੇ। ਅਗੇਨ ਆਪਣੇ ਨਾਲ ਬਣੇ ਹੋਏ ਨੇ ਮਾਨਯੋਗ ਡਾਕਟਰ ਸਰਦਾਰਾ ਸਿੰਘ ਜੋਲ, ਜਿਹੜਾ ਬਹੁਤ ਸੋਹਣਾ ਐਲੈਬਰੇਟ ਕਰ ਰਹੇ ਹਰ ਚੀਜ਼ ਨੂੰ। ਉਹਨਾਂ ਤੋਂ ਜਾਣ ਤੋਂ ਪਹਿਲਾਂ ਆਪਣੇ ਨਾਲ ਜੁੜ ਗਏ ਨੇ ਡਾਕਟਰ ਚਰਨਜੀਤ ਸਿੰਘ ਜੀ ਪੰਨੂ, ਪਹਿਲਾਂ ਉਹਨਾਂ ਦਾ ਕੁਐਸਚਨ ਲੈ ਕੇ ਉਹਨਾਂ ਨਾਲ ਜੁੜਾਂਗੇ ਜੀ। ਪੰਨੂ ਸਾਹਿਬ ਤੁਸੀਂ ਔਨ ਏਅਰ ਹੋ ਜੀ ਜੀ। ਡਾਕਟਰ ਸਾਹਿਬ ਆਪਣੇ ਨਾਲ ਜੁੜੇ ਹੋਏ ਨੇ, ਤੁਸੀਂ ਕੁਐਸਚਨ ਕਰੋ, ਫਿਰ ਆਪਾਂ ਉਹਨਾਂ ਦਾ ਆਨਸਰ ਲਵਾਂਗੇ। ਹਾਂਜੀ, ਡਾਕਟਰ ਸਰਦਾਰਾ ਸਿੰਘ ਜੋਲ ਹੋਣਾਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਤੇ ਜਸ ਪੰਜਾਬੀ ਦੇ ਦਰਸ਼ਕਾਂ ਨੂੰ ਵੀ ਬਹੁਤ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਡਾਕਟਰ ਸਾਹਿਬ ਤੋਂ ਮੈਂ ਇਹ ਪੰਜ ਸਿਰ ਉਹ ਸੁਝਾਅ ਪੁੱਛਣਾ ਚਾਹਾਂਗਾ ਜਿਹਦੇ ਨਾਲ ਕਿ ਪੰਜਾਬ ਦਾ ਵਾਟਰ ਟੇਬਲ ਉੱਤੇ ਆ ਜੇ, ਝੋਨੇ ਥੱਲੋਂ ਰਕਬਾ ਘਟਾਇਆ ਜਾ ਸਕਦਾ ਹੈ, ਔਰ ਰੇਨ ਵਾਟਰ ਹਾਰਵੈਸਟਿੰਗ ਦਾ ਪ੍ਰਬੰਧ ਗੌਰਮੈਂਟ ਕਰੇ, ਔਰ ਸਾਡੀਆਂ ਸੜਕਾਂ ਦਾ ਰਾਹ ਬਗਦਾਦ ਤੱਕ, ਰੈੱਡ ਸੀ ਔਰ ਬਲੈਕ ਸੀ ਤੱਕ ਪਹੁੰਚੇ, ਔਰ ਜਹਾਜ਼ਾਂ ਰਾਹੀਂ ਸਾਡਾ ਸਬਜ਼ੀਆਂ ਲੰਦਨ ਤੱਕ ਪਹੁੰਚਣ, ਇੱਦਾਂ ਦੇ ਕਿਹੜੇ ਸੁਝਾਅ ਡਾਕਟਰ ਸਾਹਿਬ ਦੇਣਾ ਚਾਹੁਣਗੇ ਪੰਜਾਬ ਗੌਰਮੈਂਟ ਨੂੰ, ਸੈਂਟਰ ਗੌਰਮੈਂਟ ਨੂੰ, ਜਿਹੜਾ ਕਿ ਸਾਡੇ ਪੰਜਾਬ ਦਾ ਵਾਟਰ ਟੇਬਲ ਉੱਤੇ ਆ ਸਕੇ? ਜੀ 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 ਜੀ, ਪੰਨੂ ਸਾਹਿਬ ਉਹ ਆਪਣੇ ਨਾਲ ਫੋਨ ਲਾਈਨ 'ਤੇ ਆਏ ਅਤੇ ਮੈਂ ਤੁਹਾਨੂੰ ਹੋਲਡ ਕਰਕੇ ਤੁਸੀਂ ਸੁਣਿਓ ਜ਼ਰੂਰ, ਠੀਕ ਹੈ? ਠੀਕ ਹੈ ਜੀ। ਡਾਕਟਰ ਸਾਹਿਬ ਵੈਲਕਮ ਬੈਕ ਆਫਟਰ ਬ੍ਰੇਕ। ਇਹ ਸਨ ਡਾਕਟਰ ਚਰਨਜੀਤ ਸਿੰਘ ਜੀ ਪੰਨੂ, ਤੁਹਾਡੇ
PAU ਨਾਲ ਹੀ ਬਿਲੋਂਗ ਕਰਦੇ ਹਾਂ ਪਿੱਛੋਂ, ਇਹਨਾਂ ਦਾ ਕੁਐਸਚਨ ਇਹ ਸੀ ਡਾਕਟਰ ਸਾਹਿਬ ਕਿ ਕੀ ਕਰ ਸਕਦੇ ਹਾਂ ਕਿ ਰੇਨ ਵਾਟਰ ਜਿਹੜਾ ਹੈ ਉਹ ਹਾਰਵੈਸਟ ਹੋ ਸਕੇ ਜਾਂ ਉਹਨੂੰ ਸਟੋਰ ਕੀਤਾ ਜਾ ਸਕੇ। ਅਤੇ ਬਾਕੀ ਜਿਹੜਾ ਉਹਨਾਂ ਦਾ ਕੁਐਸਚਨ ਸੀਗਾ ਕਿ ਸਾਡਾ ਜਿਹੜਾ ਸੜਕਾਂ ਬਗਦਾਦ ਤੋਂ ਹੀ ਜੁੜੀਆਂ ਹੋਈਆਂ ਸੀ ਬਿਜ਼ਨਸ ਵਾਸਤੇ, ਉਹਦੇ ਲਈ ਤੁਸੀਂ ਕੀ ਕਰ ਰਹੇ ਹੋ, ਅਤੇ ਜਿਹੜਾ ਆਪਣਾ ਹੋਰ ਵਪਾਰ ਲੰਡਨ ਤੱਕ ਚੱਲਦਾ ਸੀਗਾ ਉਹਦੇ ਲਈ ਕੀ ਹੋ ਸਕਦਾ ਤਾਂ ਕਿ ਇੰਪਲੋਇਮੈਂਟ ਵੀ ਵਧੇ ਅਤੇ ਕਿਸਾਨ ਵੀ ਖੁਸ਼ਹਾਲ ਹੋ ਸਕੇ ਅਤੇ ਹਰ ਵਰਗ ਸਮਾਜ ਦਾ ਖੁਸ਼ਹਾਲ ਹੋ ਸਕੇ? ਕੀ ਕਹਿਣਾ ਚਾਹੋਗੇ ਜੀ? ਦੇਖੋ ਜੀ, ਇਹ ਤਾਂ ਓਬਜੈਕਟਿਵ ਹੈ ਕਿਸੇ ਪਾਲਿਸੀ ਦਾ, ਹੁਣ ਇਹ ਕਿੱਦਾਂ ਇੰਪਲੀਮੈਂਟ ਹੁੰਦਾ ਇਹ ਅਲੱਗ ਗੱਲ ਹੈ। ਤੇ ਪਹਿਲਾ ਕੀ ਕੁਐਸਚਨ ਸੀ ਮੈਨੂੰ ਯਾਦ ਭੁੱਲ ਗਿਆ। ਉਹ ਕਹਿੰਦੇ ਕਿ ਰੇਨ ਵਾਟਰ, ਹਾਂ ਰੇਨ ਵਾਟਰ ਦੀ ਪ੍ਰੋਬਲਮ ਹੈ ਜੀ। ਜੇ ਤਾਂ ਰੇਨ ਵਾਟਰ ਅਸੀਂ ਹਾਰਵੈਸਟ ਕਰਦੇ ਹਾਂ ਖੇਤਾਂ 'ਚੋਂ ਜੀ ਜੀ ਜੀ, ਤਾਂ ਉਹਦੇ ਵਿੱਚ ਕੈਮੀਕਲ ਬਹੁਤ ਨੇ, ਪੈਸਟੀਸਾਈਡ ਫਰਟੀਲਾਈਜ਼ਰ ਵਗੈਰਾ ਜੀ ਜੀ। ਜਦੋਂ ਅਸੀਂ ਰੀਚਾਰਜ ਕਰਦੇ ਹਾਂ ਤਾਂ ਪਾਣੀ ਪੋਲਿਊਟ ਹੋ ਜਾਂਦਾ ਲੇ ਟੈਂਕ। ਉਹਦਾ ਤਰੀਕਾ ਸਿਰਫ ਇਹ ਹੈ ਕਿ ਇਟ ਸ਼ੁੱਡ ਰਿਮੇਨ ਇਨ ਟੈਂਕਸ, ਟੈਂਕ ਬਣਾਏ ਜਾਣ, ਟੈਂਕ ਦੇ ਵਿੱਚੋਂ ਪਾਣੀ ਨਿਕਲੇਗਾ ਜਿਹੜਾ ਉਹ ਸਿਰਫ ਉੱਤੇ ਫਸਲਾਂ 'ਚ ਲੱਗ ਜਾਏਗਾ, ਥੱਲੇ ਨਹੀਂ ਜਾਏਗਾ। ਜੇ ਅਸੀਂ ਉਹ ਥੱਲੇ ਬੋਰ ਕਰਕੇ ਪਾਣੀ ਚਾਰਜ ਕਰਤਾ ਤਾਂ ਹੋ ਸਕਦਾ ਸਾਡਾ ਪੀਣ ਜੋਗਾ ਪਾਣੀ ਜਿਹੜਾ ਉਹ ਖਰਾਬ ਹੋ ਜਾਏ। ਜਿਹੜਾ ਸਾਡੀ ਪੋਸੀਬਿਲਟੀ ਆ ਉਹ ਹੈਗੀ ਆ ਛੱਤਾਂ ਤੋਂ, ਜਿੱਥੇ ਵੀ ਪੋਸੀਬਿਲਟੀ ਆ ਉਹ ਛੱਤਾਂ ਦਾ ਪਾਣੀ ਜਿਹੜਾ ਸਾਫ਼ ਹੁੰਦਾ ਉਹ ਅਸੀਂ ਹਾਰਵੈਸਟ ਕਰ ਸਕਦੇ ਹਾਂ। ਲੇਕਿਨ ਉਹਦੇ ਲਈ ਜਿਹੜੀ ਆ ਇੰਸੈਂਟਿਵ ਔਰ ਪੋਲਿਸੀ ਚਾਹੀਦੀ ਆ ਕਿ ਬਈ ਇਹ ਇਨਕਰੇਜਮੈਂਟ ਹੋਣੀ ਚਾਹੀਦੀ, ਉਹ ਹੈ ਨਹੀਂ ਜੀ ਜੀ। ਇੱਥੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਸਟਰੀਟਸ ਨੇ ਉਹਨਾਂ ਦੇ ਸਾਈਡਾਂ ਤੋਂ ਵੀ ਪੱਕਾ ਕੀਤਾ ਜਾ ਰਿਹਾ, ਕੱਚੀ ਧਰਤੀ ਕੋਲ ਚੱਲੀ ਜਾ ਰਹੀ ਜਾਂ ਸ਼ਹਿਰਾਂ ਦਾ ਪਾਣੀ ਵੀ ਰੁੜ ਜਾਂਦਾ। ਮੇਰਾ ਕਿ ਜਿੱਥੇ ਕੋਈ ਵੀ ਜਿਹੜੀ ਪੱਕੀ ਸੜਕ ਹੈਗੀ ਆ ਉਹਦੇ ਸਾਈਡ ਉੱਤੇ ਕੱਚਾ ਰਾਸਤਾ ਚਾਹੀਦਾ ਕਿ ਪਾਣੀ ਜਿਹੜਾ ਉਹ ਚੱਲਦਾ ਹੋਵੇ ਜੀ ਜੀ। ਉਸ ਐਂਕਲ ਤੋਂ ਸਫਾਈ ਤੋਂ ਠੀਕ ਹੈ, ਲੇਕਿਨ ਉਸ ਐਂਕਲ ਤੋਂ ਅਸੀਂ ਜਿਹੜਾ ਪਾਣੀ ਜਾਂ ਸਾਫ਼ ਸੁਥਰਾ ਪਾਣੀ ਹੈ ਉਹ ਥੱਲੇ ਨਹੀਂ ਜਾ ਰਿਹਾ, ਇਹ ਪ੍ਰੋਬਲਮ ਹੈ। ਡਾਕਟਰ ਸਾਹਿਬ ਨਾਲੇ ਉਹਨਾਂ ਦਾ ਦੂਸਰਾ ਸਵਾਲ ਇਹ ਸੀਗਾ ਕਿ ਜਿਹੜੀਆਂ ਸਾਡੀਆਂ ਸੜਕਾਂ ਬਗਦਾਦ ਤੱਕ ਜਾਂਦੀਆਂ ਸੀ ਬਿਜ਼ਨਸ ਵਾਸਤੇ, ਉਹ ਕਹਿ ਰਹੇ ਸੀ ਕਿ ਇੰਪੋਰਟ ਐਕਸਪੋਰਟ ਜਿਹੜਾ ਸੜਕਾਂ ਰਾਹੀਂ ਖੁੱਲ੍ਹਣਾ ਚਾਹੀਦਾ, ਜਿਹੜਾ ਬੇਸਿਕਲੀ ਕਹਿ ਰਹੇ ਸੀਗੇ ਕਿ ਅਰਬ ਕੰਟਰੀ ਤੱਕ ਜਾਂਦੇ ਸੀ ਆਪਾਂ, ਪਾਕਿਸਤਾਨ ਅਫਗਾਨਿਸਤਾਨ ਤੋਂ ਜਾ ਕੇ ਈਵਨ ਲੰਡਨ ਤੱਕ। ਠੀਕ ਹੈ, ਮੈਂ ਸਮਝ ਗਿਆ, ਇਹ ਤਾਂ ਚਾਹੀਦਾ ਨਾ, ਇਹ ਨਹੀਂ ਰੀਜ਼ਨ ਹੈ ਕਿ ਸਾਡੀਆਂ ਜਿਹੜੀਆਂ ਡਿਫਰੈਂਸਿਸ ਹੈ ਕੰਟਰੀ ਦਾ, ਸੜਕਾਂ ਜਾਣ ਦਾ ਪਾਕਿਸਤਾਨ ਦਾ ਜਾਣਾ ਉਹ ਤਾਂ ਰਾਹੀਂ ਹੈ ਨਹੀਂ ਸਾਡੇ ਕੋਲ ਜੀ ਜੀ ਜੀ। ਅਫਗਾਨਿਸਤਾਨ ਵੀ ਜਾਣਾ ਹੋਵੇ ਤਾਂ ਪਾਕਿਸਤਾਨ ਜਾਣ ਜਾਂਦਾ, ਸੈਂਟਰਲ ਏਸ਼ੀਆ ਜਾਣਾ ਤਾਂ ਹੀ ਪਾਕਿਸਤਾਨ ਜਾਂਦਾ। ਉਸ ਵੇਲੇ ਉਹ ਜਿਹੜਾ ਟਰੱਕਾਂ 'ਤੇ ਜਾਂਦਾ ਸੀਗਾ ਉੱਥੋਂ ਟਰੱਕਾਂ 'ਤੇ ਆਉਂਦਾ ਸੀਗਾ। ਸੋ ਇਹ ਜਿਹੜਾ ਹੁਣ ਉਹ ਰਾਸਤਾ ਤਕਰੀਬਨ ਬੰਦ ਹੀ ਹੋਇਆ ਕਿਉਂਕਿ ਇੰਨੀ ਮਿੱਟੀ ਆ ਬਿਟਵੀਨ ਟੂ ਕੰਟਰੀਜ਼, ਕਿ ਜਿਹੜਾ ਜੇ ਇਹ ਝਗੜਾ ਨਹੀਂ ਬਣਦਾ ਉਹਨਾਂ ਚਿਰ ਉਹ ਡਿਵੈਲਪ ਨਹੀਂ ਹੋ ਸਕਦਾ। ਤੀਸਰਾ ਕੁਐਸਚਨ ਠੀਕ ਹੈ ਪਰ ਜੀ ਜੀ, ਤੀਸਰਾ ਉਹਨਾਂ ਦਾ ਕੁਐਸਚਨ ਸੀਗਾ ਡਾਕਟਰ ਪੰਨੂ ਦਾ ਕਿ ਵਾਟਰ ਟੇਬਲ ਜਿਹੜਾ ਗਰਾਊਂਡ ਵਾਟਰ ਦਾ ਉਹਦਾ ਲੈਵਲ ਕਿੱਦਾਂ ਉੱਚਾ ਲਿਆ ਜਾ ਸਕਦਾ? ਉਹਦਾ ਲੈਵਲ ਇਹ ਜਿਹੜਾ ਝੋਨਾ ਬੰਦ ਕਰ ਦਿਓ, ਬੇਸਿਕਲੀ ਹੈ ਤਾਂ ਉਹੀ, ਝੋਨਾ ਬੰਦ ਕਰ ਦਈਏ ਤਾਂ ਉੱਪਰ ਆ ਜਾਊਗਾ। ਡਾਕਟਰ ਸਾਹਿਬ ਇਸ ਤੋਂ ਬਾਅਦ ਨਾ ਮੇਰਾ ਇੱਕ ਕੁਐਸਚਨ ਹੈ ਕਿ ਅਗਰ ਇੱਕ ਇਹ ਵੀ ਰਸਤਾ ਹੋ ਸਕਦਾ ਜੋ ਤੁਸੀਂ ਸੁਝਾਵ ਦਿੱਤੇ ਸੀਗੇ ਕਿ ਕਿਸਾਨ ਨੂੰ ਡਾਇਵਰਸੀਫਿਕੇਸ਼ਨ ਦੇ ਉੱਤੇ ਕਿੱਦਾਂ ਆਪਾਂ ਲਾ ਸਕਦੇ ਹਾਂ, ਇੱਕ ਤਾਂ ਫੋਰਸ ਕਰ ਸਕਦੇ ਹਾਂ, ਦੂਸਰਾ ਇਨਸੈਂਟਿਵ ਦੇ ਸਕਦੇ ਹਾਂ, ਬੇਸਿਕਲੀ ਇਨਸੈਂਟਿਵ ਹੀ ਇਹ ਹੋਊਗਾ ਕਿ MSP ਜਿਹੜੀ ਗਵਰਨਮੈਂਟ ਚੱਲਦੇ ਹੁੰਦੇ ਆ, ਦੇਖੋ ਜੀ ਦੋਵੇਂ ਚੱਲਦੇ ਹੁੰਦੇ ਆ, ਇਨਸੈਂਟਿਵ ਕਹਿੰਦੇ ਗਾਜਰ ਤੇ ਡੰਡਾ ਦੋਨੋਂ ਇਕੱਠੇ ਚੱਲਦੇ ਹੁੰਦੇ ਜੀ ਜੀ, ਇਨਸੈਂਟਿਵ ਔਰ ਪਨਿਸ਼ਮੈਂਟ ਇਕੱਠੀ ਚੱਲਦੀ ਹੁੰਦੀ ਹੈ ਜੀ। ਸੋ ਇਹ ਜਿਹੜਾ ਇੱਕ ਸਿੰਪਲ ਗੱਲ ਹੈ, ਜਿੰਨੀ ਦੇਰ ਗਵਰਨਮੈਂਟ ਦੀ ਪੋਲਿਸੀ ਜਿਹੜੀ ਆ ਉਹ ਡਿਫਾਈਨ ਨਹੀਂ ਹੁੰਦੀ ਔਰ ਉਹਦੀ ਇੰਪਲੀਮੈਂਟੇਸ਼ਨ ਨਹੀਂ, ਉਹਦੇ 'ਚ ਗੱਲ ਨਹੀਂ ਬਣਨੀ ਯਾਰ। ਜਿੰਨੀ ਦੇਰ ਅਸੀਂ ਬੁਰਕੀਆਂ ਸਿੱਟ ਸਿੱਟ ਕੇ ਵੋਟਾਂ ਲੈਣੀਆਂ ਉਹਨਾਂ ਉਹਨੇ ਉਨੀ ਦੇਰ ਚੀਜ਼ ਨਹੀਂ ਹੋ ਸਕਦੀ, ਅਨਫੋਰਚੁਨੇਟ ਪਾਰਟ ਹੈ ਜੀ। ਦੇਖੋ ਫਰੀ ਪਾਣੀ ਪਹਿਲਾਂ ਬੈਲ 'ਚ ਕੋਈ ਵੀ ਜਿਹੜੀ ਸਰਕਾਰ ਆਉਂਦੀ ਆ ਫਰੀ ਪਾਣੀ ਅਸੀਂ ਬੰਦ ਨਹੀਂ ਕਰਨਾ, ਅਸੀਂ ਬਿਜਲੀ ਫਰੀ ਦੇਣੀ ਹੈ। ਹੁਣ ਆਪ ਆਇਆ ਸੀਗਾ ਉਹ ਕਹਿੰਦਾ ਮੈਂ 300 ਯੂਨਿਟ ਹਰੇਕ ਨੂੰ ਦੇ ਦਿਆਂਗਾ, ਉਹ ਕਿੱਥੋਂ ਦੇ ਦੋਗੇ? ਹੈਨਾ 3,00,000 ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ 'ਤੇ ਆ, ਜਿਹੜਾ ਸਾਡੀ ਹੈਗੀ ਆ ਇਲੈਕਟ੍ਰਿਸਿਟੀ ਬੋਰਡ ਉਹ ਹਮੇਸ਼ਾ ਆਪਣੇ ਡੇਟਡ ਹੈ, ਘੱਟੇ ਜਾ ਰਿਹਾ ਹੈ। ਮੈਨੂੰ ਸਮਝ ਲਿਆ ਜੀ ਉਹ ਵਾਅਦੇ ਕਰ ਰਹੇ, ਜਿੱਦਾਂ ਪਿਛਲੀ ਵਾਰੀ ਇੱਥੋਂ ਜੀ ਚਾਹ ਦਿਓ ਇੱਥੋਂ ਜੀ ਘਿਓ ਦੇਵਾਂਗੇ, ਤੁਹਾਨੂੰ ਖੰਡ ਦਿਆਂਗੇ, ਤੁਹਾਨੂੰ ਚਾਹ ਪੱਤੀ ਦਿਆਂਗੇ, ਤੁਹਾਨੂੰ ਮੋਬਾਈਲ ਦਿਆਂਗੇ, ਇੱਕ ਮੁੱਦੇ ਤਾਂ ਹੈ ਨਾ ਪੰਜਾਬ ਦੇ ਜੀ ਜੀ। ਸਾਡੀ ਪੋਲੀਟੀਕਲ ਸਿਸਟਮ ਜੋ ਆਇਆ ਉਹਦੇ ਵਿੱਚ ਕੋਈ ਜੈਨੂਨਨੈਸ ਨਹੀਂ ਆਉਂਦੀ, ਉਹਨੀ ਦੇ ਗੱਲ ਬਣਦੀ। ਦੇਖੋ ਜਿਹੜਾ ਪੋਲੀਟਿਕਸ ਹੁੰਦੀ ਹੈ ਇਟਸ ਮੋਸਟ ਪਾਵਰਫੁਲ ਔਰ ਸੀਕਰਟ ਪ੍ਰੋਫੈਸ਼ਨ ਹੈ ਜੀ। ਜਦ ਜੋ ਸੀਕਰਟ ਨਿਕਲ ਜਾਂਦਾ, ਜੇ ਸੀਕਰਟ ਨਿਕਲ ਜਾਂਦਾ ਨਾ ਤਾਂ ਉਹਦੇ ਜਿਹੜਾ ਵਿਸ਼ੀਏਟਡ ਪ੍ਰੋਸੈਸ ਵੀ ਹੋ ਜਾਂਦਾ
ਜੀ ਸੋ ਇਹ ਪ੍ਰੋਬਲਮ ਸਾਡੀ ਪਾਲਿਸੀ ਦੀ ਆ ਪਾਲਿਸੀ ਠੀਕ ਹੋਵੇ ਉਹਦੀ ਇੰਪਲੀਮੈਂਟੇਸ਼ਨ ਸਭ ਕੁਝ ਹੋ ਸਕਦਾ ਇਹ ਨਹੀਂ ਕਿ ਨਹੀਂ ਹੋ ਸਕਦਾ ਜੀ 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 ਡਾਕਟਰ ਸਾਹਿਬ ਮੇਰਾ ਇੱਕ ਕੁਐਸਚਨ ਹੈ ਇਸ ਕੁਐਸਚਨ ਤੋਂ ਬਾਅਦ ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲਾਵਾਂਗੇ ਲਾਸਟ ਬ੍ਰੇਕ ਮੇਰਾ ਇੱਕ ਕੁਐਸਚਨ ਇਹ ਹੈ ਕਿ ਤੁਸੀਂ ਕਿਹਾ ਇਨਸੈਂਟਿਵ ਇਨਸੈਂਟਿਵ ਸ਼ਾਇਦ ਉਹ ਕੋਈ ਲੈਂਗੁਏਜ ਫਰਕ ਹੋਵੇ ਜੇ ਆਪਾਂ ਸਿੱਧੀ ਜੱਟ ਕੀ ਭਾਸ਼ਾ ਨਾਲ ਜੇ ਉਹਨਾਂ ਨੂੰ ਆਪਣੇ ਜ਼ਿਮੀਂਦਾਰਾਂ ਨੂੰ ਸਮਝਾਉਣਾ ਹੋਵੇ ਕਿ ਤੁਸੀਂ ਫਸਲ ਚੇਂਜ ਕਰ ਲਓ ਝੋਨਾ ਨਾ ਬੀਜੋ ਉਹਦੇ ਉੱਤੇ ਕਰੋ ਕਿ ਫਲਾਨੀ ਜਿੱਦਾਂ ਤੁਸੀਂ ਮੱਕੀ ਦਾ ਕਿਹਾ ਮੱਕੀ ਦੇ ਉੱਤੇ ਇੱਕ ਬੇਸਡ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਹੈ ਉਹ ਤੋਂ ਵੀ ਉੱਪਰ ਰੱਖ ਦੇਣ ਯਾਨੀ ਕਿ MSP ਵਧਾ ਕੇ ਗੌਰਮੈਂਟ ਰੱਖ ਦੇਵੇ ਥੋੜ੍ਹਾ ਚਿਰ ਕਿ ਤੁਸੀਂ ਆਹ ਹੀ ਬੀਜੋ ਵਿਲ ਦੈਟ ਹੈਲਪ ਥੋੜ੍ਹਾ ਜਿਹਾ ਨਹੀਂ ਹਾਂਜੀ ਸਵਾਲ ਹੈ ਇੱਕ ਵਾਰੀ ਤੁਸੀਂ ਕਰਦੇ ਆ MSP ਦਾ ਸਿਸਟਮ ਇਹ ਹੈ ਕਿ ਇਹ ਸਿਰਫ ਇੱਕ ਪਾਸੇ ਨੂੰ ਜਾ ਸਕਦੀ ਆ ਉੱਪਰ ਨੂੰ ਥੱਲੇ ਨੂੰ ਨਹੀਂ ਆ ਸਕਦੀ ਮੱਕੀ ਝੋਨੇ ਚ ਕਪਾਸ ਦੀ ਆ ਉਹਨਾਂ ਦੀ ਪ੍ਰੋਕਿਓਰਮੈਂਟ ਹੈਗੀ ਆ ਕਪਾਸ ਦਾ ਵੀ ਉਹਨਾਂ ਕਿਹਾ ਜਿੰਨਾ ਕਿ ਗੌਰਮੈਂਟ ਦੀਆਂ ਫੈਕਟਰੀਆਂ ਨੂੰ ਲੈਣਾ ਫਸਲ ਨੂੰ ਦੂਸਰੀਆਂ ਫਸਲਾਂ ਨੂੰ ਓਨਾ ਪ੍ਰੋਫਿਟੇਬਲ ਨਹੀਂ ਬਣਾਉਂਦੇ ਔਰ ਇਹਦੇ ਇਹਦੇ ਪ੍ਰੋਫਿਟ ਨੂੰ ਘਟਾਉਂਦੇ ਨਹੀਂ ਔਰ ਸਾਡਾ ਮਾਈਂਡਸੈਟ ਠੀਕ ਨਹੀਂ ਹੁੰਦਾ ਉਹਦੇ ਲਈ ਚੇਂਜ ਨਹੀਂ ਹੋ ਸਕਦਾ ਜੀ ਜੀ ਡਾਕਟਰ ਸਾਹਿਬ ਬਹੁਤ ਸੋਹਣਾ ਐਲੈਬਰੇਟ ਕਰ ਰਹੇ ਹਾਂ ਆਪਾਂ ਇੱਕ ਲਾਸਟ ਬ੍ਰੇਕ ਲਈ ਰੁਕ ਲਏ ਛੋਟੀ ਜੀ ਅਤੇ ਉਸ ਤੋਂ ਬਾਅਦ ਵਾਪਸ ਆਉਂਦੇ ਹਾਂ ਦਰਸ਼ਕੋ ਇਸ ਡਾਕਟਰ ਸਰਦਾਰਾ ਸਿੰਘ ਜੋਲ ਆਪਣੇ ਨਾਲ ਬਣੇ ਹੋਏ ਨੇ ਬਹੁਤ ਸੋਹਣਾ ਹਾਲੇ ਆਪਣੇ ਕੋਲ ਕੁਐਸਚਨ ਕਾਫੀ ਨੇ ਇੱਦਾਂ ਬਣੇ ਰਹੋ ਜਸ ਪੰਜਾਬੀ 'ਤੇ ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ ਦੇ ਮੰਚ ਤੋਂ ਆਪਣੇ ਨਾਲ ਬਣੇ ਹੋਏ ਨੇ ਓਨਰੇਬਲ ਡਾਕਟਰ ਸਰਦਾਰਾ ਸਿੰਘ ਜੋਲ ਉਸ ਤੋਂ ਪਹਿਲਾਂ ਆਪਾਂ ਜਾ ਰਹੇ ਨੇ ਡਾਕਟਰ ਰਿਸ਼ਪਾਲ ਸਿੰਘ ਬਾਜਵਾ ਆਪਣੇ ਨਾਲ ਬਣੇ ਸ਼ਿਕਾਗੋ ਤੋਂ ਉਹਨਾਂ ਦਾ ਕੁਐਸਚਨ ਲੈ ਕੇ ਅੱਗੇ ਵਧਾਂਗੇ ਜੀ ਡਾਕਟਰ ਬਾਜਵਾ ਤੁਸੀਂ ਔਨ ਏਅਰ ਹੋ ਜੀ ਡਾਕਟਰ ਸਾਹਿਬ ਵੀ ਆਪਣੇ ਨਾਲ ਬਣੇ ਹੋਏ ਨੇ ਫੋਨ 'ਤੇ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਗੁਰਲਾਲ ਜੀ ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਮੈਂ ਰਿਸ਼ਪਾਲ ਸਿੰਘ ਬਾਜਵਾ ਬੋਲ ਰਿਹਾ ਜੀ ਮੇਰਾ ਇੱਕ ਛੋਟਾ ਜਿਹਾ ਹੈਗਾ ਆਪਣੇ ਮਨ ਦੀ ਮੇਰੀ ਸੋਚ ਹੈ ਜੀ ਵੀ ਜਿਵੇਂ ਦੁਨੀਆ ਦੀ ਜਿਵੇਂ ਪਾਪੂਲੇਸ਼ਨ ਵਧਣੀ ਹੈ ਔਰ ਜਿਹੜੇ ਯੰਗਰ ਲੋਕ ਆ ਰਹੇ ਆ ਉਹਨਾਂ ਦੀ ਪ੍ਰੈਫਰੈਂਸ ਐਨੀਮਲ ਪ੍ਰੋਟੀਨ ਡਾਇਟ ਵੱਲ ਨੂੰ ਜ਼ਿਆਦਾ ਮਿਲਕ ਐਗ ਚਿਕਨ ਇਹਨਾਂ ਦੀ ਜਿਹੜੀ ਕੰਜ਼ਮਪਸ਼ਨ ਹੈ ਉਹ ਦੁਨੀਆ 'ਚ ਵਧਣੀ ਹੈ ਹੁਣ ਆਪਣੇ ਪੰਜਾਬ 'ਚ ਜਿਵੇਂ ਡਾਕਟਰ ਸਾਹਿਬ ਡਿਸਕਸ ਕਰ ਰਿਹਾ ਵੀ ਪਾਣੀ ਦਾ ਮਸਲਾ ਦੇਣਾ ਬੜਾ ਗੰਭੀਰ ਹੈ ਔਰ ਮੇਰਾ ਇਹ ਸਵਾਲ ਹੈ ਡਾਕਟਰ ਸਾਹਿਬ ਨੂੰ ਵੀ ਅਗਰ ਅਸੀਂ ਆਪਣੀ ਪੰਜਾਬ ਸਟੇਟ 'ਚ ਜਿਹੜੀ ਲਾਈਵ ਸਟਾਕ ਇੰਡਸਟਰੀ ਹੈ ਚਲੋ ਡੇਅਰੀ ਤਾਂ ਇੱਕ ਹੈ ਹੀ ਹੈ ਉਹਦੇ 'ਚ ਇਹਦੇ ਵਿੱਚ ਜੇ ਅਸੀਂ ਮੀਟ ਐਨੀਮਲ ਪੋਲਟਰੀ ਦੂਜੇ ਇਹ ਰੱਖੀਏ ਅਤੇ ਜਿਹੜਾ ਸਾਡੀ ਜ਼ਮੀਨਾਂ ਹੈ ਉਹਦੇ 'ਚ ਅਸੀਂ ਐਨੀਮਲ ਫਾਡਰ ਜਿਵੇਂ ਮਕਈ ਬੜੀ ਹਾਈ ਯੀਲਡਿੰਗ ਬੇਸ਼ੱਕ ਨਾ ਹੋਵੇ ਲੋਕਾਂ ਦੇ ਫਾਡਰ ਵਾਲੀ ਹੋਵੇ ਉਹ ਬੇਰੜਾ ਹੁੰਦਾ ਸੀ ਪਹਿਲਾਂ ਰਲਾ ਕੇ ਜੀ ਜੀ ਉਹਨੂੰ ਬੀਜ ਦੀ ਜਾਂਦੀ ਛੋਲਿਆਂ ਨੂੰ ਤਾਂ ਸਭ ਕੁਛ ਰਲਿਆ ਮਿਲਿਆ ਉਹ 'ਚ ਹੁੰਦਾ ਸੀਗਾ ਔਰ ਇਵੇਂ ਅਸੀਂ ਅਗਰ ਜਿਹੜੇ ਐਨੀਮਲ ਫੀਡ ਦੇ ਗ੍ਰੇਨ ਹੈ ਉਹ ਬਣਾ ਲਈਏ ਅਤੇ ਅਸੀਂ ਫਿਰ ਉਹ ਮੇਰਾ ਖਿਆਲ ਹੈ ਕਿ ਇਹ ਇੱਕ ਛੋਟੇ ਫਾਰਮਰਾਂ ਵਾਸਤੇ ਇੱਕ ਵਾਇਬਲ ਆਪਸ਼ਨ ਹੋਏਗੀ ਉਹਨਾਂ ਦੀ ਆਮਦਨ ਵੀ ਬਣ ਜਾਏਗੀ ਅਤੇ ਮੁੜ ਕੇ ਜਿਹੜਾ ਸਾਡਾ ਹੈ ਸਿਸਟਮ ਇਹ ਵੀ ਚੱਲ ਪਏਗਾ ਪਾਣੀ ਵੀ ਬਚ ਜਾਏਗੀ ਡਾਕਟਰ ਸਾਹਿਬ ਦੇ ਕੀ ਵਿਚਾਰ ਹੈ ਜੀ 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 ਬਹੁਤ ਸੋਹਣਾ ਬਾਈ ਸਭ ਸੁਣੋ ਉਹਨਾਂ ਦੇ ਵਿਚਾਰ ਸੁਣੋ ਜੀ ਡਾਕਟਰ ਸਾਹਿਬ ਡਾਕਟਰ ਰਿਸ਼ਪਾਲ ਸਿੰਘ ਬਾਜਵਾ ਸਾਡੇ ਨਾਲ ਸ਼ਿਕਾਗੋ ਤੋਂ ਜੁੜੇ ਸੀ ਉਹਨਾਂ ਦਾ ਕੁਐਸਚਨ ਇਹ ਹੈ ਕਿ ਜਿਹੜਾ ਲਾਈਵ ਸਟਾਕ ਹੈ ਉਹ ਕਹਿੰਦੇ ਕਿ ਇੱਕ ਬਦਲਵਾਂ ਆਪਸ਼ਨ ਇਹ ਹੋ ਸਕਦਾ ਹੈ ਕਿ ਜਿਹੜਾ ਲਾਈਵ ਸਟਾਕ ਹੈ ਆਉਣ ਵਾਲੀ ਜਿਹੜੀ ਪਾਪੂਲੇਸ਼ਨ ਹੈ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨਾਂ ਦਾ ਜਿਹੜਾ ਧਿਆਨ ਹੈ ਚਿਕਨ ਐਗ ਜਾਂ ਮੀਟ ਵੱਲ ਵੱਧ ਰਿਹਾ ਅਤੇ ਆਪਾਂ ਲਾਈਵ ਸਟਾਕ ਮਤਲਬ ਕਿ ਇਹ ਜਿਹੜੇ ਜਾਨਵਰ ਪਾਲ ਕੇ ਔਰ ਮੱਕੀ ਬੀਜ ਕੇ ਉਹਨਾਂ ਨੂੰ ਦੇਖ ਕੇ ਤਾਂ ਛੋਟਾ ਫਾਰਮਰ ਸਰਵਾਈਵ ਕਰ ਸਕਦਾ ਇਹ ਇਹਨਾਂ ਚੀਜ਼ਾਂ 'ਤੇ ਕੀ ਕਹਿਣਾ ਹੋਊਗਾ ਤੁਹਾਡਾ ਉਸ ਚੀਜ਼ 'ਤੇ ਜੋ ਗੱਲ ਆ ਆਪਾਂ ਸਿਰਫ ਕ੍ਰੋਪਸ 'ਤੇ ਸੀਗੇ ਹੁਣ ਤੱਕ ਜੀ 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 ਇਹ ਸਿਰਫ ਲਾਈਵ ਸਟਾਕ ਨਹੀਂ
ਵੈਜੀਟੇਬਲਸ ਔਰ ਫਰੂਟਸ ਦਾ ਵੀ ਠੀਕ ਹੈ ਜੀ। ਲੇਕਿਨ ਇਹਦੇ ਲਈ ਜਿਹੜੀ ਆ ਕਿ ਇਹਦੀ ਇਨਸੈਂਟਿਵ ਚਾਹੀਦਾ ਇਹਨਾਂ ਨੂੰ ਪ੍ਰਮੋਟ ਕਰਨ ਦਾ ਜੀ। ਇਹਨਾਂ ਬਹੁਤ ਫਰਕ ਪਿਆ ਹੋਣਾ ਜਿਹੜੀ ਡੇਰੀ ਰਹਿ ਗਈਆਂ ਨੇ। ਇੰਡੀਵਿਜੁਅਲ ਜਿਹੜਾ ਛੋਟਾ ਬੰਦਾ ਉਹ ਵੀ ਇੱਕ ਦੋ ਗਾਂ ਰੱਖ ਕੇ ਪਸ਼ੂ ਰੱਖ ਕੇ ਚਲਾ ਸਕਦਾ, ਕਿਸੇ ਇੱਕ ਆਲਟਰਨੇਟਿਵ ਹੈਗਾ ਹੈ ਜੀ ਜੀ। ਲੇਕਿਨ ਇਹਦੇ ਵਾਸਤੇ ਜਾਂ ਤੁਸੀਂ ਐਫਸਾਈਜ਼ ਕਰੋਗੇ ਡੇਰੀ 'ਤੇ ਜਾਂ ਮਿਲਕ ਪ੍ਰੋਡਕਸ਼ਨ 'ਤੇ, ਅਤੇ ਫਿਰ ਤੁਹਾਨੂੰ ਜਿਹੜਾ ਉਹਦੇ ਨਾਲ ਸਿਰਫ ਗ੍ਰੇਨਸ ਨਹੀਂ ਮੱਕੀ ਵਗੈਰਾ ਉਹਦੇ ਨਾਲ ਤੁਹਾਨੂੰ ਚਾਰਾ ਵੀ ਹੋਏਗਾ ਔਰ ਉਹ ਵੀ ਡਾਇਵਰਸਿਫਿਕੇਸ਼ਨ ਦੇਗਾ ਜੀ ਜੀ। ਰਾਈਟ ਇਨ ਦਿਸ ਹਾਂ, ਉਹ ਬਿਲਕੁਲ ਸਹੀ ਕਹਿ ਰਿਹਾ, ਉਹਦੇ ਨਾਲ ਹਾਰਟੀਕਲਚਰ ਨੂੰ ਪਾ ਲਓ। ਲੇਕਿਨ ਉੱਥੇ ਐਮਫੈਸਿਸ ਜਿਹੜਾ ਨਾ ਉਸ ਪਾਸੇ ਨੇ ਕਰਤਾ ਜਿੱਥੇ ਅਤੇ ਇੱਕ ਮਾਰਕੀਟ 'ਤੇ ਜੀ ਜੀ। ਕੁਛ ਦੁੱਧ ਥੋੜ੍ਹਾ ਜ਼ਿਆਦਾ ਤਾਂ ਫਾਰਮਰ ਡੋਲਦੇ ਪੈਂਦੇ ਆ, ਉਹਦੀ ਡਿਮਾਂਡ ਜਿਹੜੀ ਆ ਉਹ ਕ੍ਰੀਏਸ਼ਨ ਹੋਣੀ ਚਾਹੀਦੀ ਆ। ਕਿਉਂਕਿ ਇਹ ਸਿਰਫ ਪੈਦਾ ਕਰਨ ਦਾ ਗੱਲ ਨਹੀਂ ਬਣਦੀ, ਉਹਨੇ ਲੇਕਿਨ ਪਰਚੇਜ਼ਿੰਗ ਪਾਵਰ ਵੀ ਲੋਕਾਂ ਦੇ ਕੋਲ ਹੋਣੀ ਚਾਹੀਦੀ ਹੈ ਨਾ, ਜਿਹਦੇ ਇੰਪਲਾਇਮੈਂਟ ਵਾਈਜ਼ ਸਫਿਸ਼ੀਐਂਟ ਹੁੰਦੀ ਆ। ਕਿਉਂਕਿ ਇਹ ਤਾਂ ਸਪਲਾਈ ਸਾਈਡ ਹੋ ਗਈ, ਡਿਮਾਂਡ ਸਾਈਡ ਦੇ ਵਿੱਚ ਇੱਕ ਹੁੰਦੀ ਆ ਨੀਡ ਅਤੇ ਇੱਕ ਹੁੰਦੀ ਆ ਡਿਮਾਂਡ, ਸਮਝੇ ਨਾ। ਨੀਡ ਭਾਵੇਂ ਸਾਡੀ ਬਹੁਤ ਹੈ ਲੇਕਿਨ ਸਾਡੀ ਡਿਮਾਂਡ ਨਹੀਂ ਜਿਹਨੂੰ ਚੁਕਾਉਣੀ, ਉਹਨੀ ਦੇਰ ਜਿਹੜੀ ਪ੍ਰਾਈਸ ਜਿਹੜੀ ਆ ਉਹ ਫਾਰਮਰ ਨੂੰ ਮਿਲ ਸਕਦੀ ਜੀ ਜੀ। ਇਹ ਅਗਰਾਊਂਡ ਦਾ ਗਹਿਰਾ ਮਸਲਾ ਹੈ ਜੀ ਜੀ। ਹਾਂਜੀ, ਇਹਨਾਂ ਚੀਜ਼ਾਂ ਤੋਂ ਹਟ ਕੇ ਡਾਕਟਰ ਸਾਹਿਬ ਮੇਰਾ ਇੱਕ ਕੁਐਸਚਨ ਹੈ, ਲਾਸਟ ਹੀ ਕੁਐਸਚਨ ਹੈ ਤੁਹਾਡੇ ਤੋਂ ਹੀ, ਕਿਉਂਕਿ ਆਪਣੇ ਕੋਲ ਮਿੰਟ ਕੋਈ ਤਿੰਨ ਚਾਰ ਹੀ ਨੇ, ਤੁਸੀਂ ਚੰਗੀ ਤਰ੍ਹਾਂ ਐਲਾਬਰੇਟ ਕਰਕੇ ਤਿੰਨ ਚਾਰ ਮਿੰਟਾਂ 'ਚ ਦੱਸਿਓ। ਪੰਜਾਬ ਸਟੇਟ ਦੇ ਇੱਕ ਗੌਰਮੈਂਟ ਕਹਿੰਦੀ ਹੈ ਕਿ ਅਸੀਂ ਇੱਦਾਂ ਦੀ ਮਤਲਬ ਪਲਾਂਟਸ ਲਾਵਾਂਗੇ ਜਾਂ ਪ੍ਰਾਈਵੇਟ ਕੰਪਨੀਆਂ ਨੂੰ ਇੱਥੇ ਲਿਆਵਾਂਗੇ, ਜਿਹੜਾ ਸਰਪਲਸ ਬਿਜਲੀ ਹੋਜੂਗੀ ਜੇ ਜ਼ਰੂਰਤ ਪਈ ਤਾਂ ਪਾਕਿਸਤਾਨ ਵਾਲਿਆਂ ਨੂੰ ਪੁੱਛ ਲਾਂਗੇ, ਉਹਨਾਂ ਨੂੰ ਦੇ ਦਾਂਗੇ। ਐਟ ਦ ਸੇਮ ਟਾਈਮ ਕੁਛ ਟਾਈਮ ਬਦਲਦਾ, ਦੂਸਰੀ ਗੌਰਮੈਂਟ ਆ ਜਾਂਦੀ, ਆਪਾਂ ਕਿਸੇ ਗੌਰਮੈਂਟ ਜਾਂ ਵਿਅਕਤੀ ਵਿਸ਼ੇਸ਼ ਨੂੰ ਕੋਈ ਗੱਲ ਨਹੀਂ ਕਹਿ ਰਹੇ, ਆ ਜਾਂਦੀ ਤਾਂ ਉਹ ਝੋਨੇ ਦਾ ਜਿਹੜਾ ਹੁਣ ਇਸ ਟਾਈਮ ਬਹੁਤ ਹੀ ਪੀਕ ਪੀਰੀਅਡ ਚੱਲ ਰਿਹਾ ਆ, ਜਾਂ ਉੱਦਾਂ ਵੀ ਦੇਖ ਲਓ ਕਿ ਬਿਜਲੀ ਦੀ ਇੰਨੀ ਘਾਟ ਆਉਂਦੀ ਕਿ ਲੰਬੇ ਲੰਬੇ ਕੱਟ ਲੱਗ ਰਹੇ, ਜ਼ਿਮੀਂਦਾਰ ਅਤੇ ਹੋਰ ਫੈਕਟਰੀਆਂ ਦੇ ਮਾਲਕ ਵੀ ਬਾਹਰ ਪ੍ਰੋਟੈਸਟ 'ਤੇ ਉਤਰੇ ਹੋਏ ਆ। ਤੁਹਾਡਾ ਕੀ ਕਹਿਣਾ ਕਿ ਕਾਰਨ ਕੀ ਰਹੇ? ਆਪਾਂ ਕਿਸੇ ਵਿਅਕਤੀ ਵਿਸ਼ੇਸ਼ 'ਤੇ ਨਹੀਂ ਜਾਣਾ, ਰਾਜਨੀਤੀ ਨਹੀਂ। ਕਾਰਨ ਇਹ ਹੈ ਜੀ ਕਿ ਇਹਨਾਂ ਦੇ ਆਪਣੇ ਪਲਾਂਟ ਬੰਦ ਕਰ ਲਿਆ ਜੀ, ਕਿਉਂਕਿ ਠੇਕਾ ਦਿੱਤਾ ਹੈ ਬਾਹਰ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੂੰ ਦਿੱਤਾ ਹੈ, ਪ੍ਰਾਈਵੇਟ ਕੰਪਨੀਆਂ ਜਿਹੜੇ ਟੈਂਡਰ ਕੀਤੇ ਉਹ ਬਹੁਤ ਹਾਈ ਪ੍ਰਾਈਸ 'ਤੇ ਆ ਜੀ, ਅਤੇ ਉਹ ਹਾਈ ਪ੍ਰਾਈਸ ਨਾਲ ਜਿਹੜਾ ਕੰਜ਼ਿਊਮਰ ਨੂੰ ਬਿਜਲੀ ਬੜੀ ਮਹਿੰਗੀ ਮਿਲਦੀ ਆ ਔਰ ਉਹ ਪੂਰਾ ਨਹੀਂ ਮਿਲਦੀ। ਸਿਰਫ ਇਹਨਾਂ ਦੀ ਬਿਜਲੀ ਲੈਣ ਵਾਸਤੇ ਆਪਣੇ ਪਲਾਂਟ ਇਹਨਾਂ ਬੰਦ ਕੀਤੇ ਆ, ਹੁਣ ਰਿਵਾਈਵ ਕਰ ਜਦ ਲੋੜ ਪੈਂਦੀ ਰਿਵਾਈਵ ਕਰਦੇ ਉਹਨੇ ਹੁੰਦੇ ਨੇ, ਉਹਨੇ ਸਾਰਾ ਸਿਸਟਮ ਚਾਹੀਦਾ, ਕੋਲਾ ਆਉਣਾ ਆ, ਸਭ ਕੁਝ ਚੱਲਣਾ ਹੈ। ਅਤੇ ਇਹ ਜਿਹੜਾ ਇਹ ਵੀ ਇੱਕ ਪੋਲਿਸੀ ਦੀ ਬਹੁਤ ਲੈਕਿੰਗ ਹੈ। ਵੈਸੇ ਤਾਂ ਮੈਂ ਸਮਝਦਾ ਕਿ ਸਾਨੂੰ ਜਿਹੜਾ ਨਾ ਇਸ ਲਈ ਜੋ ਐਮਫੈਸਿਸ ਹੈ ਉਹ ਸੋਲਰ ਪਾਵਰ 'ਤੇ ਲਾਉਣਾ ਚਾਹੀਦਾ ਜੀ। ਦੇਖੋ ਮੇਰੇ ਘਰ ਦੇ ਵਿੱਚ, ਮੇਰੇ ਘਰ ਦੇ ਵਿੱਚ ਮੈਂ 10 ਕਿਲੋਵਾਟ ਦਾ ਸੋਲਰ ਪਾਵਰ ਲਾਇਆ ਹੋਇਆ ਜੀ। ਮੇਰੀਆਂ ਸਾਰੀਆਂ ਜ਼ਰੂਰਤਾਂ ਕਈ ਵਾਰੀ 3 AC ਚੱਲਦੇ ਆ, ਉਹ ਜ਼ਰੂਰਤਾਂ ਪੂਰੀਆਂ ਕਰਕੇ ਵੀ ਮੇਰੀ ਬਿਜਲੀ ਆ ਉਹਦੇ ਵੱਲ ਆਪਣੇ ਬੋਰਡ ਵੱਲ ਚੱਲ ਜਾਂਦੀ, ਬਿਜਲੀ ਬੋਰਡ ਵੱਲ ਚੱਲ ਜਾਂਦੀ। ਔਰ ਮੇਰਾ ਜਿਹੜਾ ਬਿੱਲ ਆ ਜਿਹੜਾ ਕਿ ਅੱਗੇ 20-25 ਹਜ਼ਾਰ ਆਉਣਾ ਸੀ ਉਹ 2-2 ਹਜ਼ਾਰ ਆਉਂਦਾ ਆ ਬਿਜਲੀ ਦੇ, ਅਤੇ ਕੰਪਿਊਟਰ ਦੇ ਹਰ ਸੈਲਸ ਘਰ ਦੇ ਵਿੱਚ ਉਹ ਲਵਾਓ। ਔਰ ਗੌਰਮੈਂਟ ਦੇ ਜਿੱਥੇ ਇੱਥੇ ਇੱਕ ਨਹਿਰ 'ਤੇ ਲੱਗਾ ਆ ਸੈਂਟਰ ਦੇ ਵਿੱਚ ਲਾ ਕੇ, ਅਗਰ ਤੁਸੀਂ ਚੁਰਾਹੇ ਤੋਂ ਆਓ ਨਾ ਲੁਧਿਆਣੇ ਵੱਲ ਨੂੰ ਜੀ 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 ਦੇਖੋਗੇ, ਮੇਰਾ ਖਿਆਲ ਉਹਦੇ 'ਤੇ ਜਾਂ ਸੋਲਰ ਪਾਵਰ ਲੱਗੀ ਆ, ਔਰ ਇੰਨੀ ਸਸਤੀ ਹੈ ਬਣਦੀ ਆ ਅਤੇ ਮੈਨੂੰ ਸਮਝ ਲੱਗਦੀ ਇਸ ਪਾਸੇ ਨੂੰ ਕਿਉਂ ਨਹੀਂ ਜਾਂਦੇ ਹੋ, ਅੱਗੇ ਸਬਸਿਡੀ ਦਿੰਦੇ ਮੇਰਾ ਕੋਈ ਬੰਦ ਕਰਤੀ ਉਹਨਾਂ ਨੇ ਜੀ ਜੀ। ਸੋ ਇਹ ਸਰ ਅਗੇਨ ਗੱਲ ਉੱਥੇ ਡਿੱਗਦੀ ਆ ਕੇ ਕਿ ਜਿਹੜੀ ਪੋਲਿਸੀ ਆ ਉਹ ਡਿਫੈਕਟ ਹੈ, ਉਹ ਇੰਟਰਸਟ ਜਿਹੜਾ ਸਾਡੇ ਪੋਲੀਟੀਸ਼ੀਅਨ ਦਾ ਉਹ ਡਿਵੈਲਪਮੈਂਟ 'ਚ ਨਹੀਂ ਹੈ, ਲੇਕਿਨ ਉਹਦਾ ਸਿਰਫ ਇਹਦਾ ਕਿ ਵੋਟ ਕਿੱਦਾਂ ਮਿਲਣ ਅਤੇ 4-5 ਸਾਲ ਕਿੱਦਾਂ ਇਲਾਜ ਕਿੱਦਾਂ ਕਰੀਏ, ਲੁੱਟੀਏ ਕਿੱਦਾਂ, ਆਹ ਗੱਲ ਹੈ ਜੀ ਜੀ। ਡਾਕਟਰ ਸਾਹਿਬ ਕੁਐਸਚਨ ਬਹੁਤ ਸੀ, ਕਾਲਾਂ ਵੀ ਹੋਰ ਜੁੜੀਆਂ, ਪਰ ਅੱਜ ਵਕਤ ਇਜਾਜ਼ਤ ਨਹੀਂ ਦੇ ਰਿਹਾ। ਔਰ ਤੁਹਾਡੇ ਨਾਲ ਜਿੱਦਾਂ ਤੁਸੀਂ ਪ੍ਰੋਮਿਸ ਕੀਤਾ ਸੀਗਾ ਕਿ ਦੁਬਾਰਾ ਇਸ ਵਾਰ ਫਿਰ ਪ੍ਰੋਮਿਸ ਲੈਂਦਾ ਕਿ ਮੈਂ ਤੁਹਾਨੂੰ ਫਿਰ ਲੈ ਕੇ ਆਊਂਗਾ, ਦਰਸ਼ਕਾਂ ਨਾਲ ਪ੍ਰੋਮਿਸ ਹੈ ਫਿਰ ਕਿਸ ਦਿਨ ਲੈ ਕੇ ਆਊਂਗਾ। ਹਾਂਜੀ, ਅੱਜ ਤੁਸੀਂ ਇੰਨਾ ਸੋਹਣਾ ਐਲਾਬਰੇਟ ਕੀਤਾ ਹਰ ਮੁੱਦੇ 'ਤੇ, ਤੁਹਾਡੀ ਸਿਹਤ ਠੀਕ ਨਾ ਹੋਣ ਦੇ ਬਾਵਜੂਦ ਵੀ ਬਹੁਤ ਬਹੁਤ ਧੰਨਵਾਦ। ਪਲੀਜ਼ ਡੂ ਟੇਕ ਅ ਗੁੱਡ ਕੇਅਰ ਆਫ ਯੋਰ ਸੈਲਫ, ਥੈਂਕ ਯੂ ਸੋ ਮਚ। ਤੁਹਾਨੂੰ ਵੀ ਸਾਰੇ ਸੁਣ ਵਾਲੇ ਨੂੰ ਸਤਿ ਸ਼੍ਰੀ ਅਕਾਲ, ਪ੍ਰਮਾਤਮਾ ਤੁਹਾਨੂੰ ਧੰਨਵਾਦ ਧੰਨਵਾਦ ਡਾਕਟਰ ਸਾਹਿਬ, ਟੇਕ ਕੇਅਰ। ਦਰਸ਼ਕੋ, ਇਹ ਸਨ ਡਾਕਟਰ ਸਰਦਾਰਾ ਸਿੰਘ ਜੋਲ। ਕਾਲਾਂ ਬਹੁਤ ਆ ਰਹੀਆਂ ਦਰਸ਼ਕਾਂ ਨੂੰ, ਮੈਂ ਪ੍ਰੋਮਿਸ ਕਰਦਾ ਕਿ ਇਹਨਾਂ ਨੂੰ ਮੈਂ ਫਿਰ ਲੈ ਕੇ ਆਊਂਗਾ ਕਿਸੇ ਦਿਨ, ਹੋ ਸਕਦਾ ਨੈਕਸਟ ਮੰਥ ਸਮ ਟਾਈਮ। ਤੁਸੀਂ ਆਪਦੇ ਕੁਐਸਚਨ ਜ਼ਰੂਰ ਤਿਆਰ ਰੱਖਿਓ, ਅੱਜ ਵਕਤ ਇਜਾਜ਼ਤ ਨਹੀਂ ਦੇ ਰਿਹਾ। ਅੱਜ ਦਾ ਪ੍ਰੋਗਰਾਮ ਇੱਥੋਂ ਤੱਕ ਸੀ, ਤੁਸੀਂ ਆਪਣਾ ਬਹੁਤ ਖਿਆਲ ਰੱਖਣਾ ਕਿਉਂਕਿ ਹਾਲਾਤ ਜ਼ਿਆਦਾ ਬਿਹਤਰ ਨਹੀਂ ਹੈ ਕਰੋਨਾ ਮਹਾਂਮਾਰੀ ਦੇ, ਆਪਦਾ ਪੂਰਾ ਖਿਆਲ ਰੱਖਣਾ। ਮੈਨੂੰ ਗੁਰਲਾਲ ਨੂੰ ਦਿਓ ਇਜਾਜ਼ਤ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਅਦਾਬ ਅਤੇ ਸ਼ਬ ਖੈਰ।